इधरों वीर हुणा दे फादर साहब नूं कैंसर हुंदा आ तां उह सोचदे ने कि मेरे हुंदिया हुंदिया मेरे पुत दा विआह हो जाए, पर वीर हुणा नूं उदों पता लगदा जदों उहनां दे फादर साहब दी डैथ हो जांदी, उदों इहनां नूं पता लगदा कि मेरे फादर साहब नूं कैंसर सीगा ते उहनां ने विआह लई काली क्यों कीती। इन्हें ना बिंदी जी निक्की जी लाई सी, इधर निक्की जी गुड़िया जी सी, बड़ी सोहनी लगती सी ना, इहदियां स्टोरियां देखदे इहनूं फॉलो कर लिया। मैं ट्यूशन लगी सी, मैं बाजार जानी सी, इन्हां दी शॉप जिद्दां बाजार दे विच ही है तो मैं उतो लंघना, इन्हों की ना सवेर का टाइम सगा, इन्हें शॉप के बाहर झाड़ू लगा रहे थे मैं इन्होंने देखा उदों, फिर ना थोड़े जो इन्होंने रिक्वेस्ट भेजी मैं एक्सैप्ट की, फिर अगे अगे साड़ी गल हो गई। ये मैंने केंद्र मैं नहीं तुम देखा, मैं मैं देखा केंद्र कितने, मैं तुम अपनी शॉप के बाहर झाड़ू लगा रहे थे, बस फिर अगे तो अगे साड़ी गल शुरू हो गई। फिर मैं इन्होंने कहा कि आप वट्सएप पर आने तो हौली हौली इदा गल शुरू हुई, तो पर फिर भी असी एक दूजे को देखा नहीं सगा, है ना, फोटोज़ वगैरह उदा देखे इंस्टाग्राम से, चल पता ही हुंदा वा, मैनू नहीं सी पता मेरे लागे ते ही आ, मतलब 2 किलोमीटर के रास्ते च ही सीगा इहदा घर। तो जिदन मेरा जन्मदिन सगा मैनू बड़ा फील जिहा होया, मैं कहा उस दिन मैं कहा मेरी फ्रेंड आए एक, उहदा मैसेज तक नहीं आया, है ना, 2 दिन हो गए, मेरे गुस्से जिहा सगा। तो बाद विच इहदी मम्मी कहिंदी चल देख लैने आ तेरे फ्रेंड तो रीचार्ज करा, इह कहिंदी फ्रेंड तो रीचार्ज करा के आउने आ। फिर आ गए, रीचार्ज जदों कराया इहदा नंबर मैनू शो कर गया मेरे फोन दे विच, फिर मैं चौक गया, मैं कहा ये कुड़ी पछाणी जी लगती है यदा नंबर मेरे तो सेव से ना, फिर मैं पहली बार देखा से शॉप पर अपने जो ना आप रिचार्ज करा के वापस आए हाँ, मम्मा कहते मुंडा तो वधिया सी, मैं कहा हाँ जी बहुत सिंसीयर आ, वो किसी इदा नहीं बोलते, बहुत वधिया ट्रीट करते, इन्हों गल हुई कि ये कहें आ गए आंटी तुसी घर, मम्मा कहते हाँ जी आ गई मैं। फिर मम्मा ने इन्हों कहता केंद्र जो विह करा हो कोई गल नहीं दसदी मैं करा दाँगी, तुम कोई गलत स्टैप ना चक्यो। बाद में शायद मम्मा ने इन्हों भी गल की, फिर इन्होंने मन च लड्डू फुट लग पे इन्ना उन्होंने कैंसर से, मैंने लगता 4 साल तो उन्होंने कैंसर से, उन्होंने खून दियाँ उल्टियां भी सी आदि होंगे बिच बिच, कितने खंघते होंगे खून हों, पर गल तो मैंने बाद चो पता लगा जो पूरे हो गए, रिपोर्टा डैडी ने पाड़तियां सी दिखाइया नहीं, फिर उन्होंने दिखाती है कि दिन है थोड़े महीने का टाइम दिता ही शायद। आप ना दवाई लैन गए डैडी की जो ठीक नहीं सी, खून दियाँ उल्टियाँ करते तो असी नकोदर गए, उन्होंने झू डॉक्टर ने कहता तुम दस्यो ना इन्हों कैंसर आ, बस डैडी आए मैनू ना हथ रख के सीते केंद्र मेरा ना टाइम थोड़ा आ, तू अपना ध्यान रखी हिम्मत का ध्यान रखी, है ना। मैं क्या तुम इदा कहते कह रहे डैडी तू ना जी नहीं देना किसी ने, तुम बस अपना इन्ना ही क्या, उन्होंने थोड़ी देर बाद ना डैडी मतलब पता नहीं पेट से कोई प्रॉब्लम हो गई, फिर उल्टियाँ लग पे लैके गए रात को, तो उत्थे रात एक दिन रखे डॉक्टर के कोल, फिर दूसरे दिन पूरे हो गए सी। मतलब मेरे पापा तो भी वध के मैं 2.5 महीने रही हूँ, मैंने इदा नहीं फील होया कि मेरे सहुरा वा, मतलब डैडी नूं तो पता सी उन्हां नूं कैंसर आ, जो ना वो पूरे होए ना उन्हां नूं बाद विच मैनूं इदा कहन लग पे इहदे पैर नहीं सही, ये जो दी आई आ साडे घर प्रॉब्लम चलदी, इहदे डैडी बीमार होण लग पे, फिर मैं ना कल्ली ने बैठ बैठ रोना, मैनूं जे कोई प्रॉब्लम होनी कहना ये तो इदा ही रहिंदी आ, हुण नाटक करदी आ, किसी बाबे वगैरह तो भी जाके आए हैं कि कितने ये पैर तो नहीं पूरे, इदा विआह करा लिया एक जल्दी, ये पैर पूरे मैं इदा ही कहते सही नहीं गी साडे घर लई, मैं किसी फील नहीं होन देना कि मैं रोनी हाँ, बाद मैं इन्हें दसना, फिर थोड़े थोड़े बाद ना झगड़े जे चलन लग पे, मतलब कह लग पे मतलब ये ठीक नहीं, इन्हें मुंडा भी हूँ कर लिया, मुंडा ना चल जाए जिदा प्यो गया इदा कह लग पे सके। पर मैं ना जी मेरे रसोई में नौ सी, रसोई से पानी लैन जाना, मेरे वाल ना इधर इशारा करके कह देना कि इदा ये नहीं सही ये करके होया, एक मैं रो भी पैना ही ये करके, रात को असी इन्ने मैं अपन गल्ला दसनिया, फिर मैं जिहड़ियां गल्लां मैनू इहदे बारे दसदे सी मैं इहनू दसदा नहीं इन्ना ही, फिर मैं इहदे बारे सोच के रोना रहा इहदे नाल कि मैं की करता, है ना, कि जे मैं लव मैरिज करवाई भी आ मैनू इहनू गलत कहिंदे आ सारे जणे, फिर मैनू रोना आउंदा सी कि इहदी जिंदगी खराब करती मैं, है ना, मैनू बहुत फील हुंदा हुंदा सी कि कुछ खा लवां। 3-4 लेडीज़ ने कहा यह तेरा टाइम सीगा जो विआह हुंदा सहुरे नूं सांभण दा टाइम सीगा, हुण मैं उन्हां नूं किवें दसां कि डैडी आप खुद मैनूं भेजदे सी जाओ तुसीं घूमो ऐश करो घर की टेंशन नहीं लैनी कोई काम नहीं करना मैं हैगा इदां ही करदे सी, ईवन उह इत्थों सवेर की चाह भी सानूं आप दिंदे सी बना के। विआह तो सही जगह नहीं कराया, मतलब कि कुड़ी छोटी भी आ, मतलब तेरे नाल सैट भी नहीं बहिंदी, है ना, सोहनी नहीं लगती, सही नहीं कि कुड़ी तू लंबा वा, है ना, सोहना वा, कि उन्होंने कहने का मतलब यह सीगा कि विआह भी दूजा करा लवे। फिर मैं उन्होंने बहुत बोलिया फोन के ये सामने ही बोलिया सगा, मैं कहा अज तो बाद फोन नहीं करना, है ना, ना मैंने कोई सलाह देनी ना मंगनी,
दोनों की कास्ट सेम नहीं है, अलग अलग कास्ट हो तुसी, पर इन्हां दे परिवार ने अज तक तुहाडी कास्ट नहीं पुछी? नहीं, हाँ जी, अज तक कोई गल शुरू ही नहीं हुई है कास्ट की। सत श्री अकाल, मैं हाँ तुहाडे नाल जसप्रीत। अज तुहाडी मुलाकात हेमंत ते सिमरन दे नाल करवाण जा रहे हैं, जिन्हां तुसी हेमू ते सिमू दे नाम नाल जानदे हो। एक दो मुलाकातां इन्हां दीआं होईआं ने जिहदे विच इह दस्सिआ गिआ कि इह मिले किद्दां सीगे, मिले क्यों ने, इह अज असीं दस्सांगे। सिमरन दे माता जी असल दे विच इह रिश्ता करवाउंदे ने, एक दूसरे दे नाल फ्रेंड दे तौर ते गल करदे ने। इहनां दी मदर नूं भैण होणा दी नूं पता हुंदा कि इक आपस दे विच गलबात करदे ने, पर एक इहनां दे दिमाग विच इह नहीं हुंदा कि असीं विआह करवाउणा जां इन फ्यूचर दे विच, इहनां दी प्लैनिंग्स नहीं हुंदियां, पर इह नॉर्मली एक दूजे नाल एक दोस्त दे जरिए, एक दोस्ती दे करके जिहड़ा है गलबात करदे। पर इहनां दे मदर चाहुंदे सीगे कि इहनां दा रिश्ता हो जाए, फिर वो सारा कहानी उन्हें वह घुमाते हैं, सारे रिश्ते की गलबात वह तोड़ते हैं। इधरों वीर हुणा दे फादर साहब नू कैंसर हुंदा आ, तां वह सोचते हैं कि मेरे हुंदिया हुंदिया मेरे पुत का विआह हो जाए, पर वीर हुणा नू उदों पता लगता जदों उन्होंने फादर साहब की डैथ हो जाती, उदों इन्हां नू पता लगता कि मेरे फादर साहब नू कैंसर सीगा, तो उन्होंने विआह लई काली क्यों की। तो बाकी सारी गल संजोगां दी आ, इन्हां दी जुबानी इन्हां दी कहानी सुणदे आ, साडे नाल मौजूद ने। सब तो पहला मुलाकात करदे आ जी, बहुत बहुत स्वागत है मैम, तुहाडा भी बहुत बहुत स्वागत। थैंक यू मैम, बहुत बहुत स्वागत। थैंक यू मैम, ठीक हो? हाँ जी, बहुत वधिया। अच्छा, पहले मैंने ये दसो, कौन दसूगा दोनों च भी मिले किदा सीगे? किन वजह मिले मैम? इदा सीगे कि जिदा ना इंस्टाग्राम ते असी सीगे पहला ही, है ना, हुण भी थोड़ा वायरल उहदे करके आए आ। तो पहला इंस्टाग्राम यूज़ करते जिदा इन्हें न्यू आई डी बनाई सी मेरे हिसाब नाल, कि जिदा ना एक एरिए दे विच बंदा कोई आई डी बनांदा वा ना, उन्हूं सजेशन दे विच शो करदे हुंदे कि तुहाडे आस पास कौन कौन आ लोग, है ना। मैं तो चलो यूज़ करदा जी थोड़ा बहुत, बाद विच की होया मैनूं इहदी आई डी एक दिसी एक दिन, तो इहदियां स्टोरियां वगैरह वधिया पाउंदी हुंदी सीगी। तो मैं पहला भी यह जिक्र किया होया कि इन्हें ना बिंदी जी निक्की जी लाई सी, इदा निक्की जी गुड़िया जी सीगी, बड़ी सोहनी लगदी सी ना, इहदियां स्टोरियां इह देखदे इहनूं फॉलो कर लिया मैं। मैं तो ज़्यादातर किसी नूं फॉलो भी नहीं सी करदा हुंदा, कि तुहानू पता मैं इदा मुंडे हो गए कि कुड़ियां नूं फॉलो करदा, है ना, इदा सारे देखते होंगे, पर इहनूं फॉलो किया सी। मैं कहा निक्की जी गुड़िया ही आ, इहदे की आ ना सोहनी आ, वीडियो वगैरह वधिया बनाउंदी आ। बाद विच इदां ही एक दिन रात नूं सीगा मैं पिया होया, तो इहदियां वीडियो उदा हुंदी बहुत वधिया फनी तरीके नाल बनाउंदी सी। उदा भी एक दिन इहने सैड स्टोरी पाई हुई सीगी, तो उदों मैं इहनूं पुछ लिया मैसेज करके कि हाँ सैड स्टोरी तुसीं डियर क्यों पाई, है ना, मैं क्या हुआ डियर इन्हें, है ना, इदा स्टोरी पाई। तो बाद विच इदां ही इहना रिप्लाई आया मैनूं सुबह सवेरे, मैं उठिया तो इहदा रिप्लाई पहले आया होया 7-8 बजे का मैसेज सीगा। बाद विच इदां ही थोड़ी गल शुरू हुई, हाँ जी डियर इदा कुछ नहीं, बस इदां माड़ी मोटी गल हुई सीगी। तो इहनूं सीगियां 3-4 छुट्टियां, स्कूल का टाइम सीगा इहदा, तो छुट्टियां चलदियां सीगियां उदों, 3 दिन इदा ही चैट वगैरह की सी बस। तो इदा चैट च 3-4 दिनों में ही मतलब थोड़ी जी साड़ी बॉन्डिंग जी होने लग पी सी एक दूजे ने, कि गल माड़ी मोटी करनी शुरू करिए जिदा। तो बाकी मैम सिमू ने पूछा की होया सी। अच्छा, ये कहते सके कि इन्होंने मैनू नहीं देखा सी, पर तुसी लंघते वड़ते देख लेंदे सी? हाँ जी, मैं ना ट्यूशन लगी सी, मैं बाजार जानी सी, इन्हों की शॉप जिदा बाजार के विच ही है, तो मैं उतो लंघना इन्हों की ना सवेर का टाइम सगा, मे बी मैं कितने जा रही सी दूर, तो इन्हें शॉप के बाहर झाड़ू लगा रहे थे। मैं इन्होंने देखा उदों, फिर ना थोड़े जो इन्हें रिक्वेस्ट भेजी मैं एक्सैप्ट की, फिर अगे अगे साड़ी गल हो गई। ये मैंने केंद्र मैं नहीं तुम्हें देखा, मैं क्या मैं देखा, केंद्र कितने, मैं क्या तुम अपनी शॉप के बाहर झाड़ू लगा रहे थे। बस फिर अगे तो अगे साड़ी गल शुरू हो गई। अच्छा वीर, तुम ये दसते सी कि जितों मेन गल है ना होंगी है, ये तुहाडी दुकान पर रिचार्ज करवाउण आउंदे आ, ये सामने होंगे आ, तुहाडी गल होंगी आ, पर तुम इन्हों पछाणदे नहीं? हाँ जी, हाँ जी, जिदा ना मैं तुम्हें दसिया ही हूँ कि 4-5 दिन असी गल की, बाद स्कूल जान लगे लग गई, ठीक है, बाद भी साड़ी गल घट हूँ सी, पर इन्हें शाम को आ गया ना इको गल करनी कि है ना स्कूले दिल नहीं लगता, पहला कहती मैंने स्कूल ना बहुत प्यार है, बहुत मज़ा आता स्कूले जाके, तो 4 दिन हो गए मेरा घर दिल नहीं लगता, बाद जो स्कूले जान लग पी ये कह लग पी, फिर स्कूले मेरा दिल नहीं लगता, तो फिर भी मैंने लगता सी, मैं गल मेरा मेरे भी दिल ची कि मैं भी गल कर करा, फिर इदा गल शुरू हुई, फिर मैंने कहा कि आप वट्सएप पर आने, तो हौली हौली इदा गल शुरू हुई। तो पर फिर भी असी एक दूजे को देखा नहीं सगा, है ना, फोटोज़ वगैरह उदा देखे इंस्टाग्राम से, चल पता ही हुंदा वा, मैनू नहीं सी पता मेरे लागे ते ही आ, मतलब 2 किलोमीटर के रास्ते च ही सीगा इहदा घर, ते इन्हें तो मैनू देखा भी सगा। तो बाद विच की होया कि मेरा जन्मदिन सगा, कि इहनू 2 दिन मैं इहदा फोन लावां, तो इहदा फोन ना लगे, रीचार्ज नहीं सी इहदे फोन च,
ਅਤੇ ਜਿੱਦਣ ਮੇਰਾ ਜਨਮਦਿਨ ਸੀਗਾ ਮੈਨੂੰ ਬੜਾ ਫੀਲ ਜਿਹਾ ਹੋਇਆ, ਮੈਂ ਕਿਹਾ ਉਸ ਦਿਨ ਮੈਂ ਕਿਹਾ ਮੇਰੀ ਫਰੈਂਡ ਆਏ ਕਿ ਉਹਦਾ ਮੈਸੇਜ ਤੱਕ ਨਹੀਂ ਆਇਆ ਹੈ ਨਾ, 2 ਦਿਨ ਹੋ ਗਏ ਮੇਰੇ ਗੁੱਸੇ ਜਿਹੇ ਸੀਗਾ, ਇਹ ਦੁਕਾਨ 'ਤੇ ਆਏ ਮੈਨੂੰ ਵੀ ਨਹੀਂ ਪਤਾ ਮੇਰਾ ਜਨਮਦਿਨ, ਸ਼ਾਮ ਹੋ ਗਈ ਸ਼ਾਮ, ਇਹ ਜਾਣ ਬੁੱਝ ਕੇ ਆਏ ਸੀ ਕਿਉਂਕਿ ਤੁਹਾਡਾ ਬਰਥਡੇ ਸੀ, ਹਾਂਜੀ ਹਾਂਜੀ ਮੰਮਾ ਨੂੰ ਲੈ ਕੇ, ਇਹਨਾਂ ਨੇ ਕਿਤੇ ਮੈਨੂੰ ਨਹੀਂ ਪਤਾ ਇਹਦਾ ਰੀਚਾਰਜ ਹੈ ਨਹੀਂ, ਪਤਾ ਨਹੀਂ ਕੀ ਗੱਲ ਹੋਈ, ਇਹਨੇ ਜਦੋਂ ਰੀਚਾਰਜ ਹੈ ਨਹੀਂ ਸੀ ਨਾ, ਇਹਨੇ ਰੀਚਾਰਜ ਕਰਾਉਣਾ ਸੀਗਾ, ਪਤਾ ਨਹੀਂ ਮੰਮੀ ਨੇ ਕੋਈ ਗੱਲ ਕੀਤੀ ਸੀ, ਮੈਨੂੰ ਵੀ ਨਹੀਂ ਹਾਲੇ ਤੱਕ ਨਹੀਂ ਦੱਸਿਆ ਕਿ ਮੈਨੂੰ ਲੱਗਦਾ ਹੋਣਾ ਇਹਨੇ ਕਹਿੰਦੀ ਹੁੰਦੀ ਕਿ ਫਰੈਂਡ ਨਾਲ ਮੈਂ ਗੱਲ ਕਰਨੀ ਆ ਜਿੱਦਾਂ ਵੀ, ਅਤੇ ਇਹਨੇ ਮੇਰੇ ਬਾਰੇ ਉਦੋਂ ਦੱਸਤਾ ਸੀਗਾ ਜਦੋਂ ਰੀਚਾਰਜ ਮੁੱਕਿਆ, ਅਤੇ ਬਾਅਦ ਵਿੱਚ ਇਹਦੀ ਮੰਮੀ ਕਹਿੰਦੀ ਚੱਲ ਦੇਖ ਲੈਂਦੇ ਹਾਂ ਤੇਰੇ ਫਰੈਂਡ ਤੋਂ ਰੀਚਾਰਜ ਕਰਾ, ਇਹ ਕਹਿੰਦੀ ਫਰੈਂਡ ਤੋਂ ਰੀਚਾਰਜ ਕਰਾ ਕੇ ਆਉਂਦੇ ਹਾਂ, ਫਿਰ ਆ ਗਏ ਰੀਚਾਰਜ, ਜਦੋਂ ਕਰਾਇਆ ਇਹਦਾ ਨੰਬਰ ਮੈਨੂੰ ਸ਼ੋਅ ਕਰ ਗਿਆ ਮੇਰੇ ਫੋਨ ਦੇ ਵਿੱਚ, ਫਿਰ ਮੈਂ ਚੌਂਕ ਗਿਆ, ਮੈਂ ਕਿਹਾ ਇਹ ਕੁੜੀ ਪਛਾਣੀ ਜੀ ਲੱਗਦੀ, ਇਹਦਾ ਨੰਬਰ ਮੇਰੇ ਤੋਂ ਸੇਫ ਸੀਗਾ ਨਾ, ਫਿਰ ਮੈਨੂੰ ਪਹਿਲੀ ਵਾਰ ਦੇਖਿਆ ਸੀ ਉਦੋਂ ਸ਼ੋਪ 'ਤੇ ਆਪਣੇ, ਬਸ ਇੱਦਾਂ ਇਹਦੀ ਮੰਮੀ ਹੋਣਾਂ ਨੂੰ ਦੇਖਿਆ ਮੈਂ ਵੀ ਡਰ ਗਿਆ ਸੀ ਉਦੋਂ, ਮੰਮੀ ਹੋਣਾਂ ਰੀਚਾਰਜ ਕਰਾ ਕੇ ਗਏ ਆ, ਅਤੇ ਫਿਰ ਘਰੇ ਜਾ ਕੇ ਬਾਅਦ ਵਿੱਚ ਗੱਲ ਹੋਈ ਇਹਦੀ ਮੰਮੀ ਨਾਲ, ਗੱਲ ਸ਼ੁਰੂ ਹੋਈ ਸੀ ਸਾਡੀ। ਤੁਸੀਂ ਇਹ ਦੱਸਦੇ ਸੀਗੇ ਕਿ ਤੁਸੀਂ ਜਿੰਨਾ ਟਾਈਮ ਵੀ ਗੱਲ ਕੀਤੀ ਆ ਇੱਕ ਜਿੱਦਾਂ ਫਰੈਂਡ ਦੇ ਤੌਰ 'ਤੇ ਕਰਦੇ, ਜਿੱਦਾਂ ਅਸੀਂ ਬਾਕੀ ਨੋਰਮਲ ਕੁੜੀਆਂ ਨਾਲ ਜਾਂ ਮੁੰਡਿਆਂ ਨਾਲ ਗੱਲ ਕਰਦੇ ਹਾਂ ਫਰੈਂਡਸ ਦੀ ਤਰ੍ਹਾਂ, ਉੱਦਾਂ ਕਰਦੇ ਸੀ, ਪਰ ਤੁਹਾਡੇ ਦਿਲ 'ਚ ਨਹੀਂ ਹੁੰਦਾ ਵੀ ਅਸੀਂ ਵਿਆਹ ਕਰਾਉਣਾ, ਇਹ ਸਾਰੇ ਇਹਨਾਂ ਦੇ ਮੰਮਾ ਚਾਹੁੰਦੇ ਸੀਗੇ। ਹਾਂਜੀ, ਇੱਦਾਂ ਸਾਡੇ ਦਿਲ 'ਚ ਥੋੜ੍ਹੀ ਫੀਲਿੰਗ ਤਾਂ ਸੀਗੀ ਇੱਕ ਦੂਜੇ ਵਾਸਤੇ ਕਿ, ਪਰ ਇੱਕ ਦੂਜੇ ਨੂੰ ਕਹਿੰਦਾ ਕੋਈ ਨਹੀਂ ਸੀਗਾ, ਹੈ ਨਾ, ਫੀਲਿੰਗ ਸੀਗੀ ਜਦੋਂ ਇਹਦੀ ਮੰਮੀ ਨੇ ਗੱਲ ਸ਼ੁਰੂ ਕੀਤੀ ਹੈ ਨਾ, ਤੁਸੀਂ ਦੋਵਾਂ ਨੇ ਵਿਆਹ ਕਰਾਉਣਾ ਵਾ ਇੱਦਾਂ ਉੱਦਾਂ। ਉਹ ਗੱਲ ਕਿੱਦਾਂ ਕਰਦੇ ਨੇ ਤੁਹਾਡੇ ਦੋਨਾਂ ਨਾਲ? ਉਹ ਇਹਦੇ ਨਾਲ ਹੀ ਕਰਦੇ ਆ ਮੈਮ, ਮੈਨੂੰ ਵੀ ਨਹੀਂ ਪਤਾ ਕਿਵੇਂ ਗੱਲ ਮੰਮਾ ਨੇ ਤੁਹਾਡੇ ਨਾਲ ਕੀਤੀ ਸੀ ਵਿਆਹ ਦੀ। ਜਦੋਂ ਨਾ ਆਪਾਂ ਰੀਚਾਰਜ ਕਰਾ ਕੇ ਵਾਪਸ ਆਏ ਹਾਂ, ਮੰਮਾ ਕਹਿੰਦੇ ਮੁੰਡਾ ਤਾਂ ਵਧੀਆ ਸੀ, ਮੈਂ ਕਿਹਾ ਹਾਂਜੀ ਬਹੁਤ ਸੰਸੀਅਰ ਆ, ਉਹ ਕਿਸੇ ਨੂੰ ਇੱਦਾਂ ਨਹੀਂ ਬੋਲਦੇ, ਬਹੁਤ ਵਧੀਆ ਟ੍ਰੀਟ ਕਰਦੇ ਆ। ਕਹਿੰਦੇ ਠੀਕ ਹੈ ਚਲੋ। ਫਿਰ ਇਹਨਾਂ ਨਾਲ ਗੱਲ ਹੋਈ ਕਿ ਇਹ ਕਹਿੰਦੇ ਆ ਗਏ ਆਂਟੀ ਤੁਸੀਂ ਘਰ? ਮੰਮਾ ਕਹਿੰਦੇ ਹਾਂਜੀ ਆ ਗਈ ਮੈਂ। ਬਸ ਫਿਰ ਬਾਅਦ ਥੋੜ੍ਹੇ ਮੰਮਾ ਨੂੰ ਨਾ ਇੱਕ ਦੋ ਕੰਮ ਸੀਗੇ, ਮਤਲਬ ਮੈਂ ਗਈ ਸੀ ਸਕੂਲ, ਮੰਮਾ ਨੂੰ ਇੱਕ ਦੋ ਕੰਮ ਸੀਗੇ, ਫਿਰ ਮੰਮਾ ਨੇ ਇਹਨਾਂ ਨਾਲ ਗੱਲ ਕੀਤੀ, ਬਸ ਅੱਗੇ ਤੋਂ ਅੱਗੇ ਇਹਨਾਂ ਦੀ ਚੱਲਣ ਲੱਗ ਪਈ। ਮੰਮਾ ਨੇ ਇਹਨਾਂ ਨੂੰ ਕਹਿ ਦਿੱਤਾ, ਕਹਿੰਦੇ ਜੇ ਵਿਆਹ ਕਰਾਉਣਾ ਹੋਇਆ ਕੋਈ ਗੱਲ ਨਹੀਂ ਦੱਸਦੀ, ਮੈਂ ਕਰਾ ਦਾਂਗੀ। ਅੱਛਾ, ਤੁਹਾਨੂੰ ਇੱਦਾਂ ਕਹਿਤਾ? ਹਾਂਜੀ, ਕਹਿੰਦੇ ਕੋਈ ਨਹੀਂ ਮੈਂ ਦੱਸ ਦਿਓ, ਮੈਂ ਕਰਾ ਦਾਂਗੀ, ਤੁਸੀਂ ਕੋਈ ਗਲਤ ਸਟੈਪ ਨਾ ਚੱਕਿਓ। ਅੱਛਾ, ਨਹੀਂ ਨਹੀਂ ਮੈਂ, ਮੇਰਾ ਤਾਂ ਦੋਸਤ ਆ, ਮੈਂ ਤਾਂ ਨਹੀਂ ਵਿਆਹ ਕਰਾਉਣਾ। ਬਾਅਦ ਵਿੱਚ ਸ਼ਾਇਦ ਮੰਮਾ ਨੇ ਇਹਨਾਂ ਨਾਲ ਵੀ ਗੱਲ ਕੀਤੀ, ਫਿਰ ਇਹਨਾਂ ਦੇ ਮਨ 'ਚ ਲੱਡੂ ਫੁੱਟਣ ਲੱਗ ਪਏ। ਅੱਛਾ, ਇਹ ਮਤਲਬ ਜਦੋਂ ਤੁਹਾਨੂੰ ਮੰਮਾ ਕਹਿੰਦੇ ਉਦੋਂ ਤੁਹਾਡਾ ਉੱਦਾਂ ਇਰਾਦਾ ਨਹੀਂ ਸੀਗਾ ਵਿਆਹ ਕਰਾਉਣ ਦਾ? ਨਹੀਂ, ਮੇਰਾ ਨਹੀਂ ਸੀ ਇਰਾਦਾ, ਮੈਂ ਸੋਚਿਆ ਪਹਿਲਾਂ ਮੈਂ ਪੜ੍ਹ ਲਵਾਂ, ਬਾਅਦ ਵੀ ਸੋਚੂੰਗੀ। ਬਾਅਦ 'ਚ ਫਿਰ ਮੰਮਾ ਇਹਨਾਂ ਨਾਲ ਜ਼ਿਆਦਾ ਅਟੈਚਮੈਂਟ ਹੋ ਗਈ ਮੰਮਾ ਦੀ, ਇਹ ਵੀ ਬਾਅਦ 'ਚ ਗੱਲ ਗੁਲ ਕਰਨ ਲੱਗ ਪਏ, ਬਸ ਫਿਰ ਬਾਅਦ 'ਚ ਹੋ ਗਿਆ। ਤੁਹਾਡੀ ਗੱਲ ਕੀ ਹੋਈ ਆਂਟੀ ਨਾਲ ਜਿਹੜਾ ਤੁਹਾਡੇ ਲੱਡੂ ਫੁੱਟਣ ਲੱਗ? ਇਹਨਾਂ ਦੀ ਮੰਮੀ ਕਹਿੰਦੇ ਹੁੰਦੇ ਸੀਗੇ ਤੇਰੇ ਨਾਲ ਜਦੋਂ ਮੈਂ ਗੱਲ ਕਰਦੀ ਨਾ ਮੈਨੂੰ ਲੱਗਦਾ ਕੋਈ ਆਪਣਾ ਵਾ, ਹੈ ਨਾ, ਜਿੱਦਾਂ ਕਿ ਉਹ ਕਹਿੰਦੇ ਇੱਦਾਂ ਲੱਗਦਾ ਜਿੱਦਾਂ ਆਪਣੇ ਕੋਈ ਸਰਕਲ ਆਪਣੇ ਫੈਮਿਲੀ ਦੇ ਵਿੱਚ ਹੀ ਆ ਤੂੰ। ਉਹ ਡੇਲੀ ਮੇਰੇ ਨਾਲ ਜਦੋਂ ਵੀ ਸ਼ਾਮ ਨੂੰ ਘਰੇ ਆਉਂਦੇ ਸੀ, ਮਤਲਬ ਇਹ ਵੀ ਘਰੇ ਆਉਂਦੀ ਸੀਗੀ, ਜਦੋਂ ਇਹ ਗੱਲ ਕਰਦੇ ਸੀ ਇਕੱਠੇ, ਮਤਲਬ ਮੰਮੀ ਨੇ ਵੀ ਇੱਕ ਵਾਰੀ ਹਾਲ ਚਾਲ ਪੁੱਛਦਾ, ਮੰਮੀ ਕਹਿੰਦੀ ਮੈਂ ਆਪਣੇ ਪੁੱਤ ਦਾ ਹਾਲ ਚਾਲ ਪੁੱਛਣਾ, ਬਸ ਇੱਦਾਂ ਥੋੜ੍ਹੀ ਅਟੈਚਮੈਂਟ ਹੋ ਗਈ, ਮੰਮੀ ਮੈਨੂੰ ਆਪਣਾ ਮੁੰਡਾ ਹੀ ਸਮਝ ਲੱਗ ਪਈ ਜਿੱਦਾਂ, ਅਤੇ ਬਸ ਇੱਦਾਂ ਗੱਲ ਕਰਦੇ ਕਰਦੇ ਗੱਲਾਂ ਗੱਲਾਂ ਵਿੱਚ ਮੈਨੂੰ ਵੀ ਨਹੀਂ ਪਤਾ ਲੱਗਾ ਕਦੋਂ ਸਾਡਾ ਰਿਸ਼ਤਾ ਹੋ ਗਿਆ। ਤਿੰਨ ਬੰਦਿਆਂ ਤੋਂ ਫਿਰ ਚੌਥੇ ਬੰਦੇ ਤੱਕ ਗੱਲ ਕਿੱਦਾਂ ਪਹੁੰਚਦੀ ਹੈ? ਗੱਲ ਇੱਦਾਂ ਕਿ ਮੇਰੇ ਘਰ ਹੈ ਨਾ ਰਿਸ਼ਤੇ ਬਹੁਤ ਆਉਂਦੇ ਸੀਗੇ, ਮੈਂ ਵਿਆਹ ਹੀ ਨਹੀਂ ਸੀ ਮੰਨਦਾ, ਬਹੁਤ ਰਿਸ਼ਤੇ ਆਏ, ਮੇਰੀ ਏਜ ਵੀ ਮਤਲਬ ਹੋ ਗਈ ਸੀਗੀ 24-25 ਸਾਲ ਹੋ ਗਈ ਸੀਗੀ, ਅਤੇ ਉਹ ਡੈਡੀ ਕਹਿੰਦੇ ਸੀ ਬਸ ਹੁਣ ਬਹੁਤ ਟਾਈਮ ਹੋ ਗਿਆ ਹੈ ਨਾ ਕਰਾਲਾ ਵਿਆਹ, ਜਿੱਦਾਂ ਡੈਡੀ ਤਾਂ ਚੱਲ ਠੀਕ ਨਹੀਂ ਰਹਿੰਦੇ ਸੀ, ਉਹਨਾਂ ਨੂੰ ਤਾਂ ਪਤਾ ਹੋਣਾ ਵਾ, ਮੈਂ ਨਹੀਂ ਸੀ ਮੰਨਦਾ ਹੁੰਦਾ, ਅਤੇ ਇੱਕ ਰਿਸ਼ਤਾ ਆਇਆ ਡੈਡੀ ਨੇ ਤਾਂ ਅੜ ਗਏ, ਕਹਿੰਦੇ ਇੰਨੇ ਹੀ ਕਰਾਉਣਾ ਵਿਆਹ, ਜਲੰਧਰ ਦਾ ਕੋਈ ਰਿਸ਼ਤਾ ਸੀਗਾ, ਮੈਂ ਦੇਖਿਆ ਤੱਕ ਨਹੀਂ, ਮੈਂ ਕਿਹਾ ਡੈਡੀ ਮੈਂ ਨਹੀਂ ਕਰਾਉਣਾ ਹੈ ਨਾ, ਮੈਂ ਲੜਨ ਲੱਗ ਪਿਆ ਮੰਮੀ ਨਾਲ ਵੀ ਡੈਡੀ ਨਾਲ ਵੀ, ਉਹ ਅੜ ਗਏ, ਬਸ ਭੈਣਾਂ ਭੁਣਾਂ ਨੂੰ ਫੋਨ ਲਗਾਏ ਇਹ ਮੰਨਦਾ ਨੇਗਾ ਮਨਾਓ ਕੁਛ, ਮੈਂ ਫਿਰ ਉਸ ਦਿਨ ਦੱਸਿਆ ਸੀਗਾ, ਫਿਰ ਮੈਂ ਫੋਟੋ ਦਿਖਾਈ ਸੀਗੀ ਅਤੇ ਉਹਨਾਂ ਨੂੰ ਪਸੰਦ ਆ ਗਈ। ਫਿਰ ਗੱਲ ਕਿੱਦਾਂ ਤੁਰਦੀ, ਦੋਨੇ ਪਰਿਵਾਰ ਕਿੱਦਾਂ ਮਿਲਦੇ ਨੇ ਆਪਸ 'ਚ? ਤੁਸੀਂ ਇਹ ਵੀ ਦੱਸਦੇ ਸੀਗੇ ਕਿ ਤੁਹਾਨੂੰ ਸ਼ੋਪ 'ਤੇ ਇਹਨਾਂ ਦੇ ਸਾਰੇ ਰਿਸ਼ਤੇਦਾਰ ਦੇਖਣ ਆ ਗਏ ਬਾਰੋ ਬਾਰੀ, ਬਹਾਨੇ ਨਾਲ ਕੋਈ ਰਿਚਾਰਜ ਕਰਾਉਣ, ਕੋਈ ਕੁਛ ਕਰਾਉਣ? ਹਾਂਜੀ, ਪਹਿਲਾਂ ਮੇਰੇ ਡੈਡੀ ਅਤੇ ਮੰਮੀ ਗਏ ਸੀ ਇਹਨਾਂ ਦੇ ਘਰੇ, ਇਹਨਾਂ ਦੀ ਮੰਮੀ ਹੁਣਾਂ ਨਾਲ ਗੱਲ ਕਰਨ, ਪਹਿਲਾਂ ਮੈਂ ਫੋਨ 'ਤੇ ਗੱਲ ਕਰਵਾਈ, ਫਿਰ ਘਰੇ ਗਏ ਸੀਗੇ, ਫਿਰ ਦੇਖ ਕੇ ਆਏ, ਇਹਨੂੰ ਵੀ ਦੇਖ ਕੇ ਆਏ ਸੀਗੇ, ਫਿਰ ਇੱਦਾਂ ਗੱਲ ਤੁਰ ਪਈ ਕਿ ਕੋਈ ਨਾ ਵਿਆਹ ਕਰਾ ਦਿੰਦੇ ਹਾਂ ਅਤੇ ਟਾਈਮ ਅਪ ਪਾ ਲੈਂਦੇ ਜਿੰਨਾ ਵੀ ਤੁਸੀਂ ਕਹੋਗੇ ਨਾ, ਅਤੇ ਮੰਮੀ ਇਹਦੀ ਕਹਿੰਦੇ ਸੀ ਆਪਣੇ ਰਿਸ਼ਤੇਦਾਰਾਂ ਨੂੰ ਮੈਂ ਸਾਰਿਆਂ ਨਾਲ ਗੱਲ ਕਰ ਲਵਾਂ ਕਿ ਮੁੰਡਾ ਦੇਖਿਆ ਹੋਇਆ ਵਿਆਹ ਕਰਾ ਲੈਂਦੇ ਹਾਂ, ਫਿਰ ਇਹਦੀ ਮੰਮੀ ਹੁਣਾਂ ਨੇ ਮਨਾਇਆ ਜਿੱਦਾਂ ਸਾਰਿਆਂ ਨੂੰ ਹੌਲੀ ਹੌਲੀ, ਤਾਂ ਇਹਨਾਂ ਦੀ ਮੰਮੀ ਦੀਆਂ ਭੈਣਾਂ ਸੀਗੀਆਂ, ਮਾਮੇ ਸੀਗੇ ਇਹਨਾਂ ਦੇ, ਸਾਰਿਆਂ ਨੂੰ ਮਨਾਇਆ ਇਹਨਾਂ ਨੇ ਹੌਲੀ ਹੌਲੀ। ਇਹ ਟਾਈਮ ਲੱਗ ਗਿਆ, ਮਤਲਬ 1.5 ਸਾਲ ਦਾ ਟਾਈਮ ਲੱਗ ਗਿਆ ਮਨਾਉਂਦੇ ਮੈਨੂੰ ਸਾਰਿਆਂ ਨੂੰ, ਥੋੜ੍ਹਾ ਟਾਈਮ ਜ਼ਰੂਰ ਲੱਗਾ। ਇਹ ਰੀਜ਼ਨ ਸੀਗਾ ਅੰਕਲ ਹੁਣਾਂ ਨੂੰ ਪ੍ਰੋਬਲਮ ਸੀਗੀ, ਫੈਮਿਲੀ 'ਚ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਉਹਨਾਂ ਨੂੰ ਕੈਂਸਰ? ਨਹੀਂ, ਕਿਸੇ ਨੂੰ ਵੀ ਨਹੀਂ ਪਤਾ ਸੀ ਮੈਮ, ਉਹ ਇੰਨੇ ਕਿ ਮਤਲਬ
ਤੇ ਉਦੋਂ ਬਸ ਉਹਨਾਂ ਨੇ ਦੱਸਿਆ ਵਾ ਕਿ ਉਹਨੂੰ ਇਹ ਪਾਠੀ ਹੁੰਦਾ ਸੀ ਡੈਡੀ ਦਾ ਫਰੈਂਡ ਜਿਨ੍ਹਾਂ ਤੋਂ ਫੇਰੇ ਕਰਵਾਏ ਆ ਉਹਨਾਂ ਨੂੰ ਉਹਨੇ ਦੱਸਿਆ ਸੀ ਕਿ ਰਿਪੋਰਟਾਂ ਦਿਖਾਈਆਂ ਉਹਨੂੰ ਰਿਪੋਰਟਾਂ ਡੈਡੀ ਨੇ ਪਾੜਤੀਆਂ ਸੀਗੀਆਂ ਦਿਖਾਈਆਂ ਨਹੀਂ ਫਿਰ ਉਹਨੂੰ ਦਿਖਾਤੀਆਂ ਸੀ ਕਿ ਦਿਨ ਹੈਗੇ ਥੋੜ੍ਹੇ ਮਹੀਨੇ ਦਾ ਟਾਈਮ ਦਿੱਤਾ ਸੀ ਸ਼ਾਇਦ ਅਤੇ ਫਿਰ ਵੀ ਉਹ ਰਿਪੋਰਟਾਂ ਦਿਖਾਉਣ ਤੋਂ ਬਾਅਦ ਮੈਨੂੰ ਲੱਗਦਾ ਡੈਡੀ ਢਾਈ ਖਰੇ 3 ਮਹੀਨੇ ਰਹੇ ਸੀਗੇ ਮੈਂ ਟਾਈਮ ਮਹੀਨੇ ਦਾ ਦਿੱਤਾ ਸੀ ਪਰ ਖੁਸ਼ੀ ਖੁਸ਼ੀ ਸ਼ਾਇਦ ਸਾਡੇ ਵਿਆਹ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਕੱਢ ਗਏ ਹਾਂ ਅਤੇ 10 ਦਿਨ ਖਰੇ 15 ਦਿਨ ਦਾ ਟਾਈਮ ਲਿਆ ਸੀ ਜਿਹਦੇ ਮੰਮੀ ਨਾਲ ਗੱਲ ਕਰਕੇ ਜਦੋਂ ਟਾਈਮ ਘੱਟ ਸੀਗਾ ਦੱਸਿਆ ਉਹਨਾਂ ਨੇ ਕਿਸੇ ਨੂੰ ਇੱਕ ਸੀਗਾ ਲੋਕਡਾਊਨ ਲੋਕਡਾਊਨ 'ਚ ਹੁੰਦਾ ਜਿੱਦਾਂ ਸਾਰਿਆਂ ਨੂੰ ਹੁੰਦਾ ਕਿ ਕਾਲੀ ਕਾਲੀ ਵਿਆਹ ਕਰਾ ਲਈਏ ਨਾ ਇੱਕ ਕਹਿੰਦੇ ਵੀ ਹੁੰਦੇ ਆ ਕਿ ਮਾਂ ਪਿਓ ਕਹਿੰਦੇ ਇੱਕ ਅਸੀਂ ਨਵਾਂ ਨਵਾਂ ਘਰ ਬਣਾਏ ਸਾਡੇ ਪੈਸੇ ਬਹੁਤ ਲੱਗ ਗਏ ਸੀ ਅਤੇ ਡੈਡੀ ਇਹਨਾਂ ਨਾਲ ਵੀ ਗੱਲ ਕੀਤੀ ਕਿ ਨਾ ਤੁਹਾਡਾ ਖਰਚਾ ਕਰਾਉਣਾ ਨਾ ਆਪ ਅਸੀਂ ਆਪਣਾ ਅਤੇ ਤੁਸੀਂ ਦੇਖੋ ਅਸੀਂ ਵਿਆਹ ਇੱਦਾਂ ਕਰਾ ਦਿੰਦੇ ਹਾਂ ਆਪਾਂ ਪਾਰਟੀ ਫਿਰ ਸਾਲ ਬਾਅਦ ਕਰ ਲਾਂਗੇ ਨਾ ਜਦੋਂ ਲੋਕਡਾਊਨ ਖੁੱਲੂਗਾ ਆਪਾਂ ਵਿਆਹ ਕਰਾ ਲੈਂਦੇ ਹਾਂ ਇਹਨਾਂ ਦੀ ਮੰਮੀ ਹੁਣੀ ਮੰਨ ਗਏ ਸੀਗੇ ਇਹਨਾਂ ਦੇ ਵੱਲੋਂ ਕੁਛ ਨਹੀਂ ਹੋਇਆ ਇਹਨਾਂ ਦੇ ਅੱਧੇ ਰਿਸ਼ਤੇਦਾਰ ਸ਼ਾਇਦ ਨਹੀਂ ਮੰਨਦੇ ਸੀਗੇ ਉਹ ਕਹਿੰਦੇ ਸੀ ਨਹੀਂ ਹਾਲੇ ਕੁੜੀ ਛੋਟੀ ਆ ਮਤਲਬ 18 ਕੁ ਸਾਲ ਦੀ ਆ 18.5 ਸਾਲ ਦੀ ਅਤੇ ਇੰਨੀ ਜਲਦੀ ਨਾ ਕਰਾਓ ਕਹਿੰਦੇ ਪਰ ਡੈਡੀ ਕਹਿੰਦੇ ਸੀ ਨਹੀਂ ਹੁਣੇ ਕਰਾਉਣਾ ਵਾ ਲੋਕਡਾਊਨ ਨਾ ਹੁਣੇ ਕਰਾ ਲਈਏ ਪਾਰਟੀ ਫਿਰ ਇੱਦਾਂ ਗੱਲ ਗੁੱਲ ਹੋਈ ਸੀ 15 ਦਿਨ ਦਾ ਟਾਈਮ ਸੀਗਾ ਅਤੇ ਵਿਆਹ ਹੋ ਗਿਆ ਸੀ 15 ਦਿਨਾਂ ਦੇ ਵਿੱਚ ਵਿਆਹ ਕਰਤਾ ਹਾਂਜੀ ਲੋਕਡਾਊਨ ਦੇ ਵਿੱਚ ਹੀ ਹੋ ਗਿਆ ਜੀ 10 ਜਣੇ ਇਹਨਾਂ ਦੇ ਘਰ ਤੋਂ ਆਏ 10 ਸਾਡੇ ਉਦੋਂ ਵੀ ਵਿਆਹ ਵਾਲੇ ਦਿਨ ਜਾਂ ਜਦੋਂ ਤੁਹਾਨੂੰ ਜਿਹੜੇ ਤੁਹਾਡੇ ਫਾਦਰ ਸਾਹਿਬ ਦੇ ਫਰੈਂਡ ਸੀਗੇ ਉਹਨਾਂ ਨੂੰ ਅੰਕਲ ਹੋਣਾ ਨੇ ਦੱਸਤਾ ਪਰ ਤੁਹਾਨੂੰ ਇਹ ਦੱਸਿਆ ਸੀਗਾ ਵੀ ਉਹਨਾਂ ਨੂੰ ਪ੍ਰੋਬਲਮ ਹੈ ਕਿ ਉਦੋਂ ਵੀ ਨਹੀਂ ਸੀ ਪਤਾ ਜਦੋਂ ਵਿਆਹ ਕਿਸੇ ਨੂੰ ਵੀ ਨਹੀਂ ਪਤਾ ਸਾਡੇ ਤਾਂ ਜਦੋਂ ਵਿਆਹ ਵਾਲੇ ਦਿਨ ਜਦੋਂ ਅਸੀਂ ਨੱਚਦੇ ਸੀਗੇ ਜਿੱਦਾਂ ਡੀਜੇ ਲਗਾਏ ਲੱਗੇ ਹੁੰਦੇ ਹੈ ਨਾ ਅਸੀਂ ਉਸ ਦਿਨ ਵੀ ਡੈਡੀ ਦੀ ਧੜਕਣ ਵੱਧਦੀ ਸੀ ਡੈਡੀ ਉਹਦਾ ਡੀਜੇ ਨੱਚ ਕੇ ਨਾ ਮੈਂ ਨੱਚ ਨਹੀਂ ਸੀ ਹੁੰਦਾ ਪਰ ਫਿਰ ਵੀ ਅਸੀਂ ਸਾਰੇ ਖੁਸ਼ ਸੀਗੇ ਕਿਸੇ ਨੂੰ ਮਤਲਬ ਕਿ ਇੰਨਾ ਦਿਖਿਆ ਨਹੀਂ ਕਿ ਡੈਡੀ ਨੂੰ ਕੋਈ ਪ੍ਰੋਬਲਮ ਵੀ ਆ ਡੈਡੀ ਕਹਿੰਦੇ ਨਹੀਂ ਮੇਰੇ ਹੁਣ ਬੇਸ ਨਹੀਂ ਝੱਲੀ ਜਾਂਦੀ ਮੇਰਾ ਸਿਰ ਦੁੱਖਦਾ ਜ਼ਿਆਦਾ ਡੈਡੀ ਜਾ ਕੇ ਬਾਹਰ ਮੁਹੱਲੇ ਜਾ ਕੇ ਪੈ ਗਏ ਇਕੱਲੇ ਹੀ ਉੱਧਰ ਜਾ ਕੇ ਫਿਰ 2-3 ਬੰਦੇ ਸੀਗੇ ਡੈਡੀ ਦੇ ਜਿਹੜਾ ਫਰੈਂਡ ਸੀਗੇ ਉਹ ਨਾਲ ਬੈਠੇ ਗੱਲਾਂ ਗੁੱਲਾਂ ਕਰਦੇ ਸੀ ਡੈਡੀ ਨੂੰ ਫਿਰ ਵੀ ਬਾਹਰ ਵੀ ਫੀਲ ਹੁੰਦਾ ਸੀ ਇਹ ਸੋਹਣਾ ਸਾਨੂੰ ਲੱਗਦਾ ਸੀ ਬਿਮਾਰ ਆ ਹਨਾ ਪਰ ਫਿਰ 2-3 ਦਿਨ ਬਾਅਦ ਜਦੋਂ ਵਿਆਹ ਤੋਂ ਬਾਅਦ ਫਿਰ ਡੈਡੀ ਦਵਾਈ ਦਵੀ ਅਸੀਂ ਕਰਾਉਣ ਲੱਗੇ ਸੀ ਨਕੋਦਰ ਵੀ ਲੈ ਕੇ ਅਸੀਂ ਦਵਾਈ ਕਰਾਉਣ ਪਰ ਉਸ ਤੋਂ ਡਾਕਟਰ ਤੋਂ ਵੀ ਅਸੀਂ ਪਰ ਡੈਡੀ ਨੇ ਉਹਨਾਂ ਨੂੰ ਚੈੱਕ ਕਰਾਇਆ ਸੀਗਾ ਉਹਨਾਂ ਨੇ ਵੀ ਦੱਸਣ ਲੱਗੇ ਸੀ ਸਕਦੇ ਸਾਨੂੰ ਕੈਂਸਰ ਡੈਡੀ ਪਹਿਲਾਂ ਹੀ ਅੰਦਰ ਜਾ ਕੇ ਉਹਨਾਂ ਨੂੰ ਸਮਝਾ ਤਾ ਕਿ ਦੱਸਿਓ ਨਾ ਇਹਨਾਂ ਨੂੰ ਉਹਨਾਂ ਨੇ ਕਿਹਾ ਬਸ 2 ਦਿਨ ਦਵਾਈ ਖਾ ਕੇ ਠੀਕ ਹੋ ਜਾਣਾ ਫਿਰ ਅਸੀਂ ਘਰੇ ਆ ਗਏ ਫਿਰ ਇਹਦਾ 15-20 ਦਿਨ ਅਸੀਂ ਘੁੰਮਦੇ ਫਿਰਦੇ ਸੀ ਡੈਡੀ ਸਾਨੂੰ ਆਪ ਪੈਸੇ ਦੇ ਕੇ ਤੋਰਦੇ ਹੁੰਦੇ ਜਾਓ ਘੁੰਮ ਫਿਰ ਕੇ ਆਓ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਅਤੇ ਅਸੀਂ ਘੁੰਮਦੇ ਫਿਰਦੇ ਰਹੇ ਅਸੀਂ ਤਾਂ ਨਵਾਂ ਵਿਆਹ ਹੋਇਆ ਦੇਖੋ ਹਰ ਕੋਈ ਘੁੰਮਦਾ ਹੀ ਹੈ ਨਾ 2-3 ਮਹੀਨੇ ਸਾਡੇ ਇੱਦਾਂ ਦੇ ਸੀਗੇ ਕਿ ਡੈਡੀ ਕਹਿੰਦੇ ਆ ਜਾਓ ਐਸ਼ ਕਰੋ ਕੰਮ ਦੀ ਟੈਨਸ਼ਨ ਨਾ ਲਓ ਕਿ ਹੁਣ ਸਾਨੂੰ ਇਹ ਚੀਜ਼ ਦਾ ਨਹੀਂ ਸੀ ਪਤਾ ਨਾ ਡੈਡੀ ਕਹਿੰਦੇ ਹੁੰਦੇ ਸਾਡਾ ਨਿਆਣਾ ਜਿਹੜਾ ਉਹ ਘੁੰਮੇ ਫਿਰੇ ਅਤੇ ਡੈਡੀ ਨੂੰ ਪ੍ਰੋਬਲਮ ਸੀਗੀ ਕਿ ਮੇਰੇ ਸਾਹਮਣੇ ਭਾਅ ਜੀ ਉਹਨਾਂ ਨੂੰ ਟੈਨਸ਼ਨ ਆਉਣਾ ਪੈ ਜਾਣਾ ਹੈ ਨਾ ਕੋਈ ਗੱਲ ਹੋ ਜਾਵੇ ਤਾਂ ਅਤੇ ਬਾਅਦ 1 ਮਹੀਨਾ ਕੇ ਇੱਦਾਂ ਘੁੰਮੇ ਫਿਰੇ ਹਾਂ ਅਤੇ ਬਾਅਦ 1 ਦਮ ਹੀ ਡੈਡੀ 1 ਦਿਨ ਸਾਰਿਆਂ ਨੂੰ ਬੁਲਾ ਲਿਆ ਡੈਡੀ ਨੇ ਪਤਾ ਨਹੀਂ ਕੋਈ ਬਹਾਨਾ ਸੀਗਾ ਕੀ ਸੀਗਾ ਮੇਰੀਆਂ ਸਾਰੇ ਭੈਣਾਂ ਸਾਰੇ ਰਿਸ਼ਤੇਦਾਰ ਮਤਲਬ 1 ਦਿਨ 'ਚ ਸਾਡੇ ਘਰ ਆਏ ਰੋਟੀ ਪਾਣੀ ਡੈਡੀ ਨੇ ਲਾਸਟ ਵਾਰੀ ਖਾਧਾ ਉਦਣ ਅਤੇ ਰਾਤ ਨੂੰ ਡੈਡੀ ਨੂੰ ਅਟੈਕ ਹੋਇਆ ਉਦਣ ਸਾਰੇ ਰਿਸ਼ਤੇਦਾਰ ਆਪ ਸੱਦੇ ਸੀਗੇ ਪਤਾ ਨਹੀਂ ਕਿੱਦਾਂ ਆਏ ਮੈਨੂੰ ਵੀ ਨਹੀਂ ਸਮਝ ਆਈ ਕਿ ਡੈਡੀ ਨੇ ਸੱਦੇ ਸੀਗੇ ਮੇਰੀਆਂ ਭੈਣਾਂ ਸਾਰੀਆਂ ਆ ਗਈਆਂ ਸੀ ਘਰੇ ਸਾਰੇ ਭੈਣਾਂ ਜੀਜੇ ਸਾਰੇ ਮਤਲਬ ਕਿ ਸਾਰਿਆਂ ਨੂੰ ਲਾਸਟ ਵਾਰੀ ਮਿਲ ਕੇ ਗਏ ਆ ਕਿਸੇ ਬਹਾਨੇ ਨਾਲ ਬੁਲਾਇਆ ਵਾ ਕਿ ਆ ਜਾਓ ਮਿਲ ਕੇ ਆਪਾਂ ਨਾ ਦਵਾਈ ਲੈਣ ਗਏ ਸੀ ਡੈਡੀ ਦੀ ਜਦੋਂ ਠੀਕ ਨਹੀਂ ਸੀ ਖੂਨ ਦੀਆਂ ਉਲਟੀਆਂ ਕਰਦੇ ਸੀ ਅਤੇ ਅਸੀਂ ਨਕੋਦਰ ਗਏ ਉਹਨਾਂ ਨੇ ਡਾਕਟਰ ਨੂੰ ਕਹਿ ਤਾ ਤੁਸੀਂ ਦੱਸਿਓ ਨਾ ਇਹਨਾਂ ਨੂੰ ਕੈਂਸਰ ਆ ਬਸ ਜਦੋਂ ਪਤਾ ਲੱਗਾ ਨਾ ਦੀਦੀਆਂ ਨੂੰ ਪਾਪਾ ਸੀ ਸਾਰੀਆਂ ਦੀਦੀਆਂ ਆ ਗਈਆਂ ਘਰ ਉਹਨਾਂ ਨੂੰ ਬੁਲਾਇਆ ਬਹੁਤ ਵਧੀਆ ਫਿਰ ਕਹਿੰਦੇ ਤੁਸੀਂ ਸਾਰੇ ਗੱਲਾਂ ਕਰੋ ਮੈਂ ਸਾਈਡ 'ਤੇ ਬਹਿ ਕੇ ਸੋਏ ਨਾ ਉਹ ਸੋ ਗਏ ਬਾਅਦ ਵੀ ਦੀਦੀਆਂ ਕਹਿੰਦੀਆਂ ਅਸੀਂ ਰਹਿ ਲਈਏ ਡੈਡੀ ਕਹਿੰਦੇ ਨਹੀਂ ਤੁਸੀਂ ਚੱਲ ਜਾਓ ਤੁਹਾਡੇ ਨਿਆਣੇ ਛੋਟੇ ਆ ਉਹਨਾਂ ਨੇ ਸਕੂਲ ਜਾਣਾ ਆ ਸਾਰੇ ਚੱਲ ਗਏ 1 ਦਿਨ ਰੁਕ ਗਏ ਫਿਰ ਨਾ ਥੋੜ੍ਹਾ ਟਾਈਮ ਬਾਅਦ ਮੈਂ ਅੰਦਰ ਬੈਠੀ ਸੀਗੀ ਡੈਡੀ ਆਏ ਮੈਨੂੰ ਨਾ ਹੱਥ ਰੱਖ ਕੇ ਸਿਰ 'ਤੇ ਕਹਿੰਦੇ ਮੇਰਾ ਨਾ ਟਾਈਮ ਥੋੜ੍ਹਾ ਆ ਤੂੰ ਆਪਣਾ ਧਿਆਨ ਰੱਖੀ ਮੈਂ ਹਿੰਮਤ ਦਾ ਧਿਆਨ ਰੱਖੀ ਹੈ ਨਾ ਮੈਂ ਕਿਹਾ ਤੁਸੀਂ ਇੱਦਾਂ ਕਾਹਤੋਂ ਕਹਿ ਰਹੇ ਡੈਡੀ ਕਹਿੰਦੇ ਨਹੀਂ ਬਸ ਧਿਆਨ ਰੱਖੀ ਕਹਿੰਦੇ ਤੁਸੀਂ ਦੋਨੋਂ ਆਪਣਾ ਧਿਆਨ ਰੱਖਿਓ ਤੁਹਾਨੂੰ ਹੈ ਨਾ ਜੀ ਨਹੀਂ ਦੇਣਾ ਕਿਸੇ ਨੇ ਤੁਸੀਂ ਬਸ ਆਪਣਾ ਇੰਨਾ ਹੀ ਕਿਹਾ ਉਹਨਾਂ ਨੇ ਫਿਰ ਮੇਰੀ ਅੱਖਾਂ 'ਚ ਪਾਣੀ ਆ ਗਿਆ ਪਾਪਾ ਦੇ ਵੀ ਆ ਗਿਆ ਫਿਰ ਬਾਅਦ ਵਿੱਚ ਮੈਂ ਇਹਨਾਂ ਨੂੰ ਜੋ ਦੱਸਿਆ ਫਿਰ ਨਾ ਡੈਡੀ ਫਿਰ ਬਾਹਰ ਜਾ ਕੇ ਬੈਠ ਗਏ ਥੋੜ੍ਹੀ ਦੇਰ ਬਾਅਦ ਨਾ ਡੈਡੀ ਨੂੰ ਮਤਲਬ ਪਤਾ ਨਹੀਂ ਪੇਟ 'ਚ ਕੋਈ ਪ੍ਰੋਬਲਮ ਹੋ ਗਈ ਫਿਰ ਉਲਟੀਆਂ ਆਉਣ ਲੱਗ ਪਈਆਂ ਇਹ ਲੈ ਕੇ ਗਏ ਰਾਤ ਨੂੰ ਅਤੇ ਉੱਥੇ ਰਾਤ 1 ਦਿਨ ਰੱਖਿਆ ਡਾਕਟਰ ਦੇ ਕੋਲ ਫਿਰ ਦੂਸਰੇ ਦਿਨ ਪੂਰੇ ਹੋ ਗਏ ਸੀ ਸ਼ਾਮ ਨੂੰ ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜਦੋਂ ਉਹਨਾਂ ਦੀ ਡੈਥ ਹੁੰਦੀ 2.5 ਮਹੀਨੇ ਹੋਏ ਸੀ ਪੂਰੇ ਅੱਛਾ ਹਾਂਜੀ 2.5 ਮਹੀਨੇ ਬਾਅਦ ਡੈਥ ਹੋ ਜਾਂਦੀ ਹਾਂਜੀ ਸਾਨੂੰ ਤਾਂ ਪਤਾ ਵੀ ਨਹੀਂ ਸੀ ਕਿ ਇੱਦਾਂ ਹੋਊਗਾ ਸਾਡੇ ਨਾਲ ਅਸੀਂ ਬਹੁਤ ਖੁਸ਼ ਸੀ ਉਹ ਮੈਨੂੰ ਬਹੁਤ ਪਿਆਰ ਕਰਦੇ ਸੀਗੇ ਮਤਲਬ ਮੇਰੇ ਪਾਪਾ ਤੋਂ ਵੀ ਵੱਧ ਕੇ ਮੈਂ 2.5 ਮਹੀਨੇ ਰਹੀ ਹਾਂ ਮੈਨੂੰ ਇੱਦਾਂ ਨਹੀਂ ਫੀਲ ਹੋਇਆ ਕਿ ਉਹ ਮੇਰੇ ਸਹੁਰਾ ਵਾ ਪਰ ਉਹ ਵਧੀਆ ਸੀਗੇ ਜੋ ਵੀ ਸੀ ਅਕਸਰ ਜਦੋਂ ਨਵੀਂ ਨੂੰਹ ਘਰ ਆਉਂਦੀ ਆ ਹਾਂਜੀ ਤਾਂ ਉਦੋਂ ਗੱਲਾਂ ਸ਼ੁਰੂ ਹੋ ਜਾਂਦੀਆਂ ਹੈ ਨਾ ਕੋਈ ਇੰਸੀਡੈਂਟ ਜੇ ਹੋ ਜਾਂਦਾ
ਇਹਦੇ ਪੈਰ ਨਹੀਂ ਸਹੀ, ਇਹ ਜੋਦੀ ਆਈ ਆ ਸਾਡੇ ਘਰ ਪ੍ਰੋਬਲਮ ਚੱਲਦੀ, ਇਹਦੇ ਡੈਡੀ ਬਿਮਾਰ ਹੋਣ ਲੱਗ ਪਏ, ਮੁੰਡੇ ਨੂੰ ਘੁਮਾਉਂਦੀ ਆ, ਇੱਦਾਂ ਇੱਦਾਂ ਸਗੋਂ ਸਾਡੇ ਆਪਦੇ ਕਹਿੰਦੇ ਸੀਗੇ, ਕੋਈ ਬਾਹਰਲਾ ਨਹੀਂ ਕਹਿੰਦਾ ਸੀਗਾ। ਫਿਰ ਮੈਂ ਨਾ ਇਕੱਲੀ ਨੇ ਬੈਠ ਬੈਠ ਰੋਣਾ, ਮੈਨੂੰ ਜੇ ਕੋਈ ਪ੍ਰੋਬਲਮ ਹੋਣੀ ਕਹਿਣਾ ਇਹ ਤਾਂ ਇੱਦਾਂ ਹੀ ਰਹਿੰਦੀ ਆ, ਹੁਣ ਨਾਟਕ ਕਰਦੀ ਆ, ਮੈਨੂੰ ਬਹੁਤ ਇੱਦਾਂ ਆਪਦਿਆਂ ਨੇ ਕਿਹਾ ਵਾ। ਬਟ ਹੈ ਨਾ ਇਹਨਾਂ ਨੇ ਮੇਰਾ ਸਾਥ ਦਿੱਤਾ, ਕੋਈ ਗੱਲ ਨਹੀਂ ਮੈਂ ਤੇਰੇ ਨਾਲ ਹਾਂ, ਆਪਾਂ ਨੂੰ ਪਤਾ ਹੀ ਆ ਡੈਡੀ ਨੂੰ ਕੀ ਸੀਗਾ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ, ਪਰ ਮੈਂ ਬਹੁਤ ਰੋਂਦੀ ਸੀ, ਕਹਿੰਦੇ ਇਹਦੇ ਕਰਕੇ। ਈਵਨ ਇੱਥੋਂ ਤੱਕ ਨਾ ਇਹ ਕਿਸੇ ਬਾਬੇ ਵਗੈਰਾ ਤੋਂ ਵੀ ਜਾ ਕੇ ਆਏ ਆ ਕਿ ਕਿਤੇ ਇਹਦੇ ਪੈਰ ਤਾਂ ਨਹੀਂ ਬੁਰੇ, ਇਹ ਇੱਦਾਂ ਵਿਆਹ ਕਰਾ ਲਿਆ ਇੱਕ ਜਲਦੀ, ਇਹਦੇ ਪੈਰ ਬੁਰੇ, ਮੈਨੂੰ ਇੱਦਾਂ ਹੀ ਕਹਿੰਦੇ ਸੀ ਇਹ ਸਹੀ ਨਹੀਂ ਗੀ ਸਾਡੇ ਘਰ ਲਈ। ਪਰ ਹੁਣ ਸਭ ਸਹੀ ਕਹਿੰਦੇ ਕਿਉਂਕਿ ਠੀਕ ਹੋ ਗਿਆ ਸਾਰਾ ਕੁਛ। ਪਰ ਮੇਰਾ ਉਹ ਟਾਈਮ ਬਹੁਤ ਔਖਾ ਸੀਗਾ ਡੈਡੀ ਤੋਂ ਬਾਅਦ, ਭੋਗ ਤੋਂ ਬਾਅਦ ਵੀ ਮੈਨੂੰ ਸਾਰੇ ਐਵੇਂ ਕਹਿੰਦੇ ਸੀ ਇਹ ਸਹੀ ਨਹੀਂ ਗੀ। ਮੈਂ ਨਾ ਇਕੱਲੀ ਬੈਠ ਬੈਠ ਕੇ ਰੋਂਦੀ ਹੁੰਦੀ ਸੀ ਕਮਰੇ 'ਚ, ਇਹਨਾਂ ਨੇ ਸ਼ੋਪ 'ਤੇ ਚਲ ਜਾਣਾ, ਮੈਂ ਕਿਸੇ ਨੂੰ ਫੀਲ ਨਹੀਂ ਹੋਣ ਦੇਣਾ ਕਿ ਮੈਂ ਰੋਂਦੀ ਹਾਂ। ਬਾਅਦ ਵਿੱਚ ਮੈਂ ਇਹਨਾਂ ਨੂੰ ਦੱਸਣਾ, ਫਿਰ ਥੋੜ੍ਹੇ ਥੋੜ੍ਹੇ ਬਾਅਦ ਨਾ ਝਗੜੇ ਜਿਹੇ ਚੱਲਣ ਲੱਗ ਪਏ, ਮਤਲਬ ਕਹਿਣ ਲੱਗ ਪਏ ਮਤਲਬ ਇਹ ਠੀਕ ਨਹੀਂ, ਇਹਨੇ ਮੁੰਡਾ ਵੀ ਹੁਣ ਕਰ ਲਿਆ, ਮੁੰਡਾ ਨਾ ਚੱਲ ਜਾਵੇ ਜਿੱਦਾਂ ਪਿਓ ਗਿਆ, ਇੱਦਾਂ ਕਹਿਣ ਲੱਗ ਪਏ ਸੀਗੇ। ਇੱਕ ਗੱਲ ਦੱਸਦੀ ਸੀ, ਘਰੇ ਜਦੋਂ ਲੋਕ ਅਫਸੋਸ ਕਰਨ ਆਉਂਦੇ ਸੀਗਾ ਨਾ, ਅਫਸੋਸ 'ਚ ਅਫਸੋਸ ਕਰਦੇ ਹੋਏ ਵੀ ਇਹ ਗੱਲਾਂ ਹੁੰਦੀਆਂ ਸੀਗੀਆਂ ਕਿ ਇਹਦੇ ਪੈਰ ਸਹੀ ਨਹੀਂ ਹੈਗੇ। ਹਾਂਜੀ, ਉਦੋਂ ਵੀ ਇਹ ਗੱਲ ਹੁੰਦੀ ਸੀ, ਪਰ ਮੈਂ ਨਾ ਜੇ ਮੇਰੇ ਰਸੋਈ 'ਚ, ਮੈਂ ਨੌ ਸੀਗੀ, ਰਸੋਈ 'ਚ ਪਾਣੀ ਲੈਣ ਜਾਣਾ, ਮੇਰੇ ਵੱਲ ਨਾ ਇਹਦਾ ਇਸ਼ਾਰਾ ਕਰਕੇ ਕਹਿ ਦੇਣਾ ਕਿ ਇੱਦਾਂ ਇਹ ਨਹੀਂ ਸਹੀ, ਇਹਦੇ ਕਰਕੇ ਹੋਇਆ। ਫਿਰ ਕਈ ਲੋਕਾਂ ਨੇ ਮੈਨੂੰ, ਕਈ ਬਹੁਤ ਵਧੀਆ ਵੀ ਸੀਗੇ ਲੋਕ, ਜਿਵੇਂ ਕਈਆਂ ਨੇ ਬਾਅਦ 'ਚ ਸਿਰ 'ਤੇ ਹੱਥ ਰੱਖਣਾ, ਕੋਈ ਨਹੀਂ ਪੋਤੇ ਚੱਲਣਾ ਪੈਂਦਾ ਹੁੰਦਾ ਵਾ, ਅਸੀਂ ਤੇਰੇ ਨਾਲ ਹਾਂ, ਮੈਨੂੰ ਉਦੋਂ ਖੁਸ਼ੀ ਵੀ ਹੋਣੀ। ਪਰ ਨਾ ਬਾਅਦ ਵਿੱਚ ਮੇਰੇ ਨਾਲ ਬਹੁਤ ਲੋਕ, ਸਭ ਨੇ ਨਾ ਰੂਡ ਬਿਹੇਵੀਅਰ ਕੀਤਾ, ਮੈਂ ਛੋਟੀ ਸੀਗੀ, ਮੈਨੂੰ ਸਭ ਨੇ ਕਹਿਣਾ ਇਹ ਚੀਜ਼ ਇੱਦਾਂ ਨਹੀਂ, ਤੈਨੂੰ ਨਹੀਂ ਪਤਾ, ਮੈਂ ਮਤਲਬ ਕਿਸੇ ਦੀ ਭਾਬੀ ਲੱਗਦੀ, ਕਿਸੇ ਦੀ ਭੈਣ ਲੱਗਦੀ, ਕੁਛ ਵੀ ਲੱਗਦੀ, ਮੈਨੂੰ ਨਾ ਰੂਡਲੀ ਬੋਲਣਾ ਉਹਨਾਂ ਨੇ, ਮੈਨੂੰ ਨਹੀਂ ਇੰਨਾ ਫੀਲ ਹੁੰਦਾ ਜੀ ਮੈਂ ਛੋਟੀ, ਮੈਨੂੰ ਨਾ ਸੱਚੀ ਨਹੀਂ ਪਤਾ ਸੀਗਾ। ਇਹਨਾਂ ਨੂੰ ਗੁੱਸਾ ਚੜ੍ਹਨਾ ਕਿ ਤੁਸੀਂ ਮੇਰੀ ਘਰ ਵੱਲ ਨੂੰ ਪਿਆਰ ਨਾਲ ਬੋਲਦੇ ਨਹੀਂ, ਤੁਸੀਂ ਉਹਨੂੰ ਕਿੱਦਾਂ ਬਿਹੇਵੀਅਰ ਕਰਦੇ। ਤੁਸੀਂ ਇਹ ਵੀ ਦੱਸਦੇ ਸੀਗੇ ਕਿ ਜਦੋਂ ਤੁਹਾਡੀ ਫੈਮਿਲੀ ਵੀ ਆਉਂਦੀ ਸੀ ਨਾ, ਤਾਂ ਉਹਨਾਂ ਨਾਲ ਵੀ ਬਿਹੇਵ ਸਹੀ ਨਹੀਂ ਕੀਤਾ ਜਾਂਦਾ ਸੀਗਾ। ਹਾਂਜੀ, ਜਦੋਂ ਆਉਂਦੇ ਸੀਗੇ ਘਰ, ਮਤਲਬ ਉਹਨਾਂ ਨਾਲ ਆਉਣਾ, ਉਹਨਾਂ ਨੂੰ ਬੁਲਾਉਣਾ, ਜਿਹੜੇ ਮਤਲਬ ਇਹਨਾਂ ਦੇ ਸਾਡੇ ਰਿਲੇਟਿਵ ਹੁੰਦੇ ਸੀ, ਉਹਨਾਂ ਨੇ ਮੰਮੀ ਉਹਨਾਂ ਨੂੰ ਸਹੀ ਤਰ੍ਹਾਂ ਨਹੀਂ ਬੁਲਾਉਣਾ, ਉਹ ਪਤਾ ਕੀ ਸੋਚਦੇ ਸੀ ਕਿ ਮੇਰੀ ਮੰਮਾ ਨੇ ਕਰਾਇਆ ਇਹ ਸਭ। ਅੱਛਾ, ਹਾਂਜੀ, ਕਿ ਇਹ ਨਾ ਸ਼ਾਇਦ ਕਿਸੇ ਬਾਬੇ ਬੁੱਬਿਆਂ ਤੋਂ ਜਾਂਦੇ ਸੀਗੇ, ਈਵਨ ਉਹ ਕਿਸੇ ਨੂੰ ਮੰਨਦੇ ਵੀ ਨਹੀਂ, ਜਾਂਦੇ ਵੀ ਨਹੀਂ ਸੀਗੇ ਕਿ ਉਹ ਨਾ ਬਾਬੇ ਬੁੱਬਿਆਂ ਜਾਂਦੇ ਆ, ਅਤੇ ਇਹਨਾਂ ਨੇ ਸਾਡਾ ਘਰ ਖਰਾਬ ਕੀਤਾ। ਫਿਰ ਉਹਨਾਂ ਦਾ ਵੀ ਦਿਲ ਦੁੱਖਦਾ ਸੀਗਾ, ਪਰ ਇਹ ਫਿਰ ਕਹਿੰਦੇ ਹੁੰਦੇ ਸੀ ਮੰਮੀ ਮੈਂ ਤੁਹਾਡੇ ਨਾਲ ਹਾਂ, ਤੁਸੀਂ ਟੈਨਸ਼ਨ ਨਾ ਲਓ। ਅਸੀਂ ਇਹ ਦੱਸਦੇ ਸੀਗੇ ਕਿ ਉਹ ਟਾਈਮ ਇੱਦਾਂ ਦਾ ਸੀਗਾ ਕਿ ਤੁਸੀਂ ਦੋਨੋਂ ਜਾਣੇ ਰੋਂਦੇ ਸੌਂਦੇ ਸੀਗੇ, ਕੁਛ ਖਾਧਾ ਨਹੀਂ ਪੀਤਾ ਨਹੀਂ, ਰੋਂਦੇ ਰੋਂਦੇ ਹੀ ਸੌ ਜਾਣਾ। ਉਹ ਦੇਖੋ ਟਾਈਮ ਇੱਦਾਂ ਦਾ ਸੀਗਾ ਨਾ, ਡੈਡੀ ਇੱਕ ਰਹਿ ਨਹੀਂ ਸਿਰ 'ਤੇ ਹੈ ਨਾ, ਉਦੋਂ ਜਿੱਦਾਂ ਹੁਣ ਆਪਾਂ ਜ਼ਿੰਦਗੀ ਜੀਂਦੇ ਪਏ ਹਾਂ ਨਾ, ਜਿੱਦਾਂ ਲਾਈਫ ਚੱਲਦੀ ਆ, ਆਪਾਂ ਹੁਣ ਸੋਚਦੇ ਹਾਂ ਕਿ ਕਿਹੜੀ ਚੀਜ਼ ਕੀ ਕਰਨੀ ਹੈ ਨਾ, ਆਪਾਂ ਨੂੰ ਦਿਖਦਾ ਪਿਆ ਸਾਹਮਣੇ। ਉਹ ਟਾਈਮ ਇੱਦਾਂ ਦਾ ਸੀ, ਮੈਨੂੰ ਪਤਾ ਨਹੀਂ ਸੀ ਲੱਗਦਾ ਹੁੰਦਾ ਕਿ ਇਹ ਹੋ ਕੀ ਗਿਆ, ਪਹਿਲੀ ਗੱਲ ਤਾਂ ਠੀਕ ਆ ਡੈਡੀ ਚੱਲ ਗਏ ਇੱਕਦਮ, ਅਤੇ ਦੂਜੀ ਗੱਲ ਹਰ ਬੰਦਾ ਕਿ ਰੂਡ ਬਿਹੇਵੀਅਰ ਨਾਲ ਬੋਲਦਾ, ਹਰ ਬਲਕਿ ਜਿਹੜਾ ਨਾਲ ਹੁੰਦਾ ਸੀ, ਜਿਹੜਾ ਬੰਦਾ ਕਹਿੰਦਾ ਸੀ ਮੈਂ ਤੇਰੇ ਨਾਲ ਖੜ੍ਹਾਂ ਹੈ ਨਾ, ਉਹ ਆ ਕੇ ਮੈਂ ਟੇਢੀ ਜਿਹੀ ਗੱਲ ਕਰਕੇ ਚੱਲ ਜਾਣਾ, ਮਤਲਬ ਕਿ ਗੁੱਸਾ ਜਿਹਾ ਆਉਣਾ ਵਾ। ਇੱਕ ਮੈਨੂੰ ਇੰਨਾ ਗੁੱਸਾ ਆਪਣੇ 'ਤੇ ਨਹੀਂ ਚੜ੍ਹਦਾ ਸੀ ਜਦੋਂ ਮੈਨੂੰ ਕੋਈ ਕਹਿ ਕੇ ਜਾਂਦਾ ਸੀ, ਜਦੋਂ ਇਹਨੂੰ ਕੋਈ ਕਹਿੰਦਾ ਸੀ ਹੈ ਨਾ ਮੈਨੂੰ ਇੰਨਾ ਗੁੱਸਾ ਚੜ੍ਹਨਾ, ਇੱਕ ਮੈਂ ਰੋ ਵੀ ਪੈਂਦਾ ਸੀ ਇਹਦੇ ਕਰਕੇ। ਰਾਤ ਨੂੰ ਅਸੀਂ ਇੰਨੇ ਮੈਨੂੰ ਆਪਣੀਆਂ ਗੱਲਾਂ ਦੱਸਣੀਆਂ, ਫਿਰ ਮੈਂ ਜਿਹੜੀਆਂ ਗੱਲਾਂ ਮੈਨੂੰ ਇਹਦੇ ਬਾਰੇ ਦੱਸਦੇ ਸੀ ਮੈਂ ਇਹਨੂੰ ਦੱਸਦਾ ਨਹੀਂ ਇੰਨਾ ਸੀ, ਫਿਰ ਮੈਂ ਇਹਦੇ ਬਾਰੇ ਸੋਚ ਕੇ ਰੋਂਦਾ ਰਿਹਾ ਇਹਦੇ ਨਾਲ ਕਿ ਮੈਂ ਕੀ ਕਰਤਾ ਹੈ ਨਾ, ਕਿ ਜੇ ਮੈਂ ਲਵ ਮੈਰਿਜ ਕਰਵਾਈ ਵੀ ਆ, ਮੈਨੂੰ ਇਹਨੂੰ ਗਲਤ ਕਹਿੰਦੇ ਆ ਸਾਰੇ ਜਣੇ, ਫਿਰ ਮੈਨੂੰ ਰੋਣਾ ਆਉਂਦਾ ਸੀ ਕਿ ਇਹਦੀ ਜ਼ਿੰਦਗੀ ਖਰਾਬ ਕਰਤੀ ਮੈਂ ਹੈ ਨਾ, ਮੈਨੂੰ ਬਹੁਤ ਫੀਲ ਹੁੰਦਾ ਹੁੰਦਾ ਸੀ ਕਿ ਕੁਛ ਖਾ ਲਵਾਂ ਹੈ ਨਾ। 3-4 ਮਹੀਨੇ ਦਾ ਬਹੁਤ ਦੁਖੀ ਬਹੁਤ ਰਿਹਾ ਮੈਂ ਕਿ ਕੋਈ ਵੀ ਉਦੋਂ ਇੱਦਾਂ ਲੱਗਦਾ ਸੀ ਕੋਈ ਨਾਲ ਨਹੀਂ ਹੁੰਦਾ, ਠੀਕ ਆ। ਪਹਿਲਾਂ ਬਹੁਤ ਜ਼ਰੂਰ ਤੁਹਾਡੇ ਤੋਂ ਸਾਰਾ ਕੁਛ ਹੁੰਦਾ ਵਾ, ਉਦੋਂ ਹਰ ਬੰਦਾ ਆ ਕੇ ਕਹਿੰਦਾ ਵਾ ਕਿ ਕੋਈ ਨਹੀਂ ਹਿੰਮਤ ਆਪਾਂ ਖੜ੍ਹੇ ਹਾਂ, ਤੂੰ ਟੈਨਸ਼ਨ ਨਹੀਂ ਲੈਣੀ ਹੈ ਨਾ, ਕੋਈ ਮਾੜਾ ਟਾਈਮ ਅੱਜ ਵੀ ਖੜ੍ਹੇ ਹਾਂ। ਦੇਖੋ ਜਦੋਂ ਮਾੜਾ ਟਾਈਮ ਆਇਆ ਸੀ ਡੈਡੀ ਨਾਲ, ਮੈਂ ਜਦੋਂ ਜਲੰਧਰ ਗਿਆ ਵਾਂ, ਠੀਕ ਆ, ਲੈ ਕੇ ਡੈਡੀ ਨੂੰ ਗਿਆ, ਡੈਡੀ ਪੂਰੇ ਹੋਏ ਆ, ਕੋਈ ਨਹੀਂ ਆਇਆ ਉੱਥੇ, ਠੀਕ ਆ। ਅਤੇ ਬਾਅਦ ਵਿੱਚ ਜਦੋਂ ਮੈਂ ਲੈ ਕੇ ਆਇਆ ਵਾਂ, ਠੀਕ ਆ, ਇੱਕ ਮੁਹੱਲੇ ਵਿੱਚ ਅੰਕਲ ਹੁੰਦਾ ਸੀ, ਉਹਨੇ ਥੋੜ੍ਹਾ ਹੈਲਪ ਕੀਤੀ, ਠੀਕ ਆ। ਉਹਨਾਂ ਨੇ ਦੇਖ ਲਓ ਟੈਂਟ ਟੁੰਟ ਲਵਾਏ, ਹਾਲੇ ਕਿ ਮੇਰੀ ਰਿਸ਼ਤੇਦਾਰ ਇੰਨੇ ਹੈਗੇ ਆ, ਕੋਈ ਟੈਂਟ ਤੱਕ ਨਹੀਂ ਲਵਾਇਆ ਕਿਸੇ ਨੇ, ਹੈ ਨਾ, ਕਿ ਜਦੋਂ ਆਉਣਾ ਮੈਂ ਲਾਸ਼ ਲੈ ਕੇ ਆਉਣੀ ਆ ਘਰੇ, ਤੁਸੀਂ ਮਾੜਾ ਜਿਹਾ ਸੈਟਿੰਗ ਤਾਂ ਕਰਕੇ ਰੱਖੋ ਨਾ, ਬੰਦਾ ਇਕੱਲਾ ਗਿਆ ਹੋਇਆ ਜਲੰਧਰ। ਦੇਖ ਲਓ ਮੈਂ 2 ਦਿਨ ਰਿਹਾ ਵਾਂ, ਮੇਰੇ ਨਾਲ ਕਿਸੇ ਨੇ ਹੈਲਪ ਨਹੀਂ ਕਰਾਈ, ਕਿਸੇ ਨੇ ਪੁੱਛਿਆ ਨਹੀਂ ਕਿੰਨੇ ਪੈਸੇ ਲੱਗਣੇ ਆ, ਕੀ ਹੋਇਆ ਵਾ ਉੱਥੋਂ ਵਿੱਚ ਇਕੱਲੇ ਲੈ ਕੇ ਆਉਂਦੇ। ਹਾਂਜੀ, ਉੱਥੋਂ ਵੀ ਮੈਂ ਲਾਸ਼ ਇਕੱਲਾ ਲੈ ਕੇ ਆਇਆ ਘਰੇ, ਰਾਤ ਨੂੰ ਲੈ ਕੇ ਆਇਆ ਵਾਂ, ਮੇਰੇ 1-2 ਫਰੈਂਡ ਹੈਗੇ ਆ, ਉਹ ਚੱਲ ਆ ਗਏ ਸੀਗੇ ਉਦੋਂ ਜਦੋਂ ਮੈਂ ਸ਼ਾਹਕੋਟ ਆਇਆ ਨਾ। ਅਤੇ ਬਾਅਦ ਵਿੱਚ ਦੇਖ ਲਓ ਉਹਨਾਂ ਨੇ ਟੈਂਟ ਲਵਾਇਆ, ਠੀਕ ਆ। ਅਤੇ ਬਾਅਦ ਵਿੱਚ ਦੇਖੋ ਜਿਹੜਾ ਭੋਗ ਵਾ, ਉਹ ਭੋਗ ਤੋਂ ਲੈ ਕੇ ਜਿੱਦਾਂ 10 ਦਿਨ ਦਾ ਟਾਈਮ ਹੁੰਦਾ ਜਦੋਂ ਆਪਾਂ ਸੰਸਕਾਰ ਕਰਦੇ ਹਾਂ ਨਾ,
है ना, क्योंकि जो मेरे पापा होंगे है ना महल से कोई भी डैथ हो जाती किसी की, डैडी कहते होंगे कोई गल नहीं आप करते हैं सारा कुछ, तू टेंशन ना ले है ना, सारा कुछ करते हैं जो भी अपने अरेजमेंट आ बाद चुप करा हिसाब किताब। तो जो मेरा डैडी पूरा होया है ना, मैं अपने डैडी पर भी तरस हों, डैडी सारे अपने खड़ जाते है ना, मैंने किसी ने कि पूछा तक नहीं हिम्मत कि भोग किदा करना, किदा आप सैटिंग करनी सारी है ना, कि आह दस देना दसा देना तू सू दस कि काम करना है ना। तीन क दिन मैं देखा फिर किसी ने नहीं मैं पूछा, सारे अपनों अपनी कमी सारिया दुकाना खोलते ही, कि जो असी हूँ ही अं दस दस दिन दुकान बंद करके भी अगले नाल चल जाने है ना, अगले सारे अपना काम दिसदा जी। जे किसी मैं फोन पहली गल तो सारे फोन करके कर पूछा भी कि टाइम हैगा आप समान लैके आना, टेंट भी लवाना वा आप गल करनी उन्ना शाम उन्ना रिश्तेदार ने फोन लै आवे कोई नहीं, उदो एक दिन पहल आवेंगे, मतलब किसी कोई नहीं आया भोग तक कि मैं कल ने सारा कुछ किया, ठीक है टेंट लवाया जो भी खाण पीन का अरेजमेंट जो भी भोग का सब कुछ मैं कल ने किया। तो मैं इन भी कहाँ मैं कोई गल नहीं, टाइम इदा का होंगे वा कि माड़ा टाइम आ हूँ पता लगना आप कौन खड़ता कौन नहीं, ठीक है एक परखन का सही टाइम यही हों, ठीक है हर बंदा मैं परख्या। तो उस तो बाद जो भोग निबड़िया वा तो एक पाठी होंगे ही डैडी के, डैडी के फ्रेंड होंगे जिन्होंने साडा विआह कराया ही, जिन्होंने भोग भी निबेड़िया ही बाद किया आप पाठ रखाई देना घर, उन्होंने अरेजमेंट करता बाद सारा कुछ मैंने दसिया उन्होंने बैठ के वेले टाइम कि डैडी तेरे ना इदा इदा होया सी, तू टेंशन ना लो जिदा ढड़े आरोप लगते पे ना वो इदा ही आ हूँ, उन्होंने सारे दस दे कि ये गल सी है ना कैंसर सेगा। तो फिर भी मैं सारे दसिया मैं कैंसर सेगा इदा होया, फिर भी उन्होंने आरोप तो लगाए ही कहें इदा हूँ तो कह दिया गल् वा हूँ तो ढाडे करके ही आड़े विह तो बाद ही आ सारी चीज़ा हुई तो थले लग गए सारा कुछ हो गया वा, मतलब कि कोई भी नाल नहीं हर बंदा इदा रे टाइम से ना हर बंदा कह के ही गया पुट्ठा कि तुम सही नहीं गए तो सही जिदा भी है जो भी करते तो सही नहीं गए, तुम वीडियोज़ बनाने से पहला घूमन फिरन जाने तुम अपने डैडी का ख्याल नहीं रखा है ना, एक नौं ख्याल रखना चाहिए वा। मैं कहना डैडी सगो खुश होंगे कि साढ़े न्याणे घूमन फिरन जा कि है ना, कि विह तो बाद यही तो जिंदगी होंगी दो तीन महीने घूमना फिरना हों, तो लोग उल्टा कहें तू आ घर संभालना सी इदा करना उदा करना ही, हूँ लोगों दल्ला सुन सुन के मेरा दिमाग का तीन चार महीने बहुत खराब रहा। तो बाद जो जिदन भोग से ना दो तीन बंदे तो इदा रहे जिन्हें डैडी ने है ना थोड़े बहुत पैसे देने हो गए किसी के, मतलब कि सारे का काम इदा एक दूजे को पैसे फड़ के चलता है ना, मैंने भोग वाले देने शाम को कह गए ही यार तेरे डैडी का हिसाब वा आप करना क्लीयर दस दी आप कि करना है ना, होगा लख डेढ़ लख रुपया होगा तो आप करना हिसाब तू दस दी कि देने पैसे, मैंने भोग वाले देने ही कह गए, हाले कि मैं उन्होंने मैसेज कर कर बुलाया कि डैडी के फ्रेंड आ सारे बुलाव है ना, कि मैनू की पता सी किसी तो, फिर मैं सारे ना गल की कि मैं कोई गल नहीं आप पैसा हिसाब किताब करा, हर किसी ना मैं हिसाब करता मैं हौली हौली मैं जिदा जिदा होगी पैसे दूंगा, पर जे मेरे नाल भी जे बंदे काम करते जिन्होंने मैं पैसे भी देने थोड़े बहुत। एक दिन की होया भोग तो बाद ही एक फ्रेंड से मेरा वो मैं समान दिता हूँ दुकान पर, मतलब कि दुकान का समान सारा भर के चल जाता ही, मैंने कभी नहीं उन्हें कहा कि पैसों का कहना हिम्मत आप कोई नहीं तू काम चला आप तेरे नाल खड़े हैं कोई नहीं, जिहड़ी चीज़ की लोड़ होंगी आप ही दे जाता हूँ, एक चीज़ मंगाई दस चीज़ा दे जाता हूँ कि तू रख समान कोई नहीं दुकान भर के रख, कि जो डैडी पूरा है वा बाद बंदा मैंने कहना कहना भोग तो इन्ने पैसे लाने की की लोड़ सी, हाँ की लोड़ सी पैसे लाने की, तू मेरे पैसे देने से तू वो देने से तेरा कर्जा निकलता वा इदा उदा, तो इदा दिया गल करता ही बाद मैंने गुस्से च मैं दो बार बोलिया तो फिर उन्हें आओ भी गुस्से हो गया कहता कि नहीं कहता आप नहीं काम करना तू कहता पैसे मैं सारे दे, तो मैं कोई नहीं मैं पैसे दे दूंगा कट्ठे करके, नहीं कहता एक अद्धे दिन च दे कहता मेरा नहीं सरदा कहता पैसे दे दे। तो फिर मैं उद मजाक ही कहा मैं चल एक मोटरसाइकिल हैगा वा मैं देखता मोटरसाइकिल वेच के पैसे दे देना, वो कहता तू मोटरसाइकिल चाबी दे कोई नहीं वेच दें आप मोटरसाइकिल, फिर उन्हें मोटरसाइकिल विका दता ही घरों लै गया, नहीं दुकान पर सके तो किसी पता ही नहीं हूँ बहुत की होन दिया है ना, हाँ जी तो वह वेच के आया जलंधर तो उन्हें पैसे पूरे कर ले, तो उ बंदे का थोड़े घटे पैसे, फिर मेरा लैपटॉप सेगा वो भी महंगा सेगा लैपटॉप भी 7-8 हज़ार वो भी लै गया वो भी देता, हाँ इदा चीज़ा ना हौली हौली करके जिदा लोगों ने लोगों हूँ इन्नी नहीं समझ आती, देखो एक तो डैडी तो पैसे बहुत लग गए है ना, दूसरी गल बंदा तो पहले ही उदा टेंशन आ जाता वा, तो बाद लोग पैसे मंग मंग इन्ना क मैं परेशान किया 2-3 महीने बाद साढ़े तो थोड़ा मेरे तो सोना पियागा, फिर मैं वो भी बेच के पैसे दते कई, ठीक है बाद मैं 3-4 महीने एक गल समझ गया ही मैं हों कोई नहीं अपना है ना, सारे केंद्र ही होंगे पहला जो ढेर तो सारा कुछ हों आके कह देंगे कि कुछ नहीं हों आप तेरे नाल खड़े हाँ अपने तो बहुत पैसा वा इदा कर लगे उदा, पर असली जिंदगी जो अपना बापू जाता ना डैडी जाते उदो पता लगता जिंदगी का सच की है, जो जे बापू ने चीज़ आ कह देनी वो किसी ने नहीं कहनी। ये भी इल्जाम लगते रहे कि फादर साहब की डैथ तो हुई कि तुम घूमते फिरते
ਇਹ ਤਾਂ ਬਹੁਤ ਆ, ਇਹ ਤਾਂ ਹਾਲੇ ਤੱਕ ਇਲਜ਼ਾਮ ਲੱਗਦੇ ਸੀਗੇ ਇਹਨਾਂ ਦੀ ਡੈਥ ਤੁਹਾਡੇ ਕਰਕੇ ਹੋਈ, ਤੁਹਾਡੇ ਕਰਕੇ ਸਟ੍ਰੈਸ ਲੈ ਗਏ। ਉਹ ਕਹਿੰਦੇ ਸੀ ਇੱਕ ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ, ਇੱਕ ਡੈਡੀ ਸਭ ਤੋਂ ਜ਼ਿਆਦਾ ਖੁਸ਼ ਉਹਦੇ ਕਰਕੇ ਹੁੰਦੇ ਡੈਡੀ ਕਰਕੇ, ਠੀਕ ਆ। ਉਹ ਸਾਡੇ ਤੋਂ ਇੰਨਾ ਖੁਸ਼ ਹੁੰਦੇ ਸੀ, ਉਹਨਾਂ ਨੇ ਕਦੀ ਸਾਨੂੰ ਕੋਈ ਚੀਜ਼ ਦਾ ਮਨਾ ਨਹੀਂ ਕੀਤਾ ਕਦੀ ਵੀ, ਉਹ ਇਸ ਤੋਂ ਵੀ ਬਹੁਤ ਖੁਸ਼ ਹੁੰਦੇ। ਇਹਨੂੰ ਸਗੋਂ ਆਪ ਪੈਸੇ ਦਿੰਦੇ, ਮੇਰੇ ਤੋਂ ਚੋਰੀ ਇਹਨੂੰ ਪੈਸੇ ਦਿੰਦੇ ਸੀਗੇ ਕਿ ਜਾ ਉਹਨੂੰ ਹਿੰਮਤ ਨੂੰ ਕਹਿ ਕੋਈ ਨਹੀਂ ਤੁਸੀਂ ਘੁੰਮ ਫਿਰ ਕੇ ਆਓ, ਐਵੇਂ ਤੁਸੀਂ ਦੁਕਾਨ ਦੀ ਟੈਨਸ਼ਨ ਲੈਂਦੇ ਰਹਿੰਦੇ, ਕੋਈ ਦੁਕਾਨ 'ਤੇ ਮੈਂ ਬਹਿ ਜਾ ਕਰੂੰਗਾ। ਇੱਦਾਂ ਕਹਿੰਦੇ ਘੁੰਮਣ ਫਿਰਨ ਜਾਓ, ਡੈਡੀ ਤਾਂ ਸਾਨੂੰ ਬਾਹਰ ਦੀ ਟਿਕਟਾਂ ਵੀ ਇੱਕ ਦਿਨ ਕਹਿੰਦੇ ਕਿ ਤੁਹਾਨੂੰ ਘੁੰਮਣ ਫਿਰਨ ਜਾਓ ਬਾਹਰ, ਕਿਤੇ ਦੁਬਈ ਡੁਬਈ ਤਾਂ ਟਿਕਟਾਂ ਕਰਾ ਦੂੰਗਾ, ਕੋਈ ਨਾ ਫੜ ਤੜ ਕੇ ਪੈਸੇ, ਇੱਦਾਂ ਵੀ ਕਹਿੰਦੇ ਸੀ। ਤਾਂ ਲੋਕਾਂ ਦੇ ਅੱਜ ਕੱਲ੍ਹ ਦਿਮਾਗ 'ਚ ਇੱਦਾਂ ਹੁੰਦਾ ਕਿ ਜਿੱਦਾਂ ਨਾ ਕਿ ਤੂੰ ਪੈਸੇ ਖਰਚਦਾ ਸੀਗਾ ਕਿ ਡੈਡੀ ਤੇਰੇ ਟੈਨਸ਼ਨ ਲੈ ਗਏ, ਸਗੋਂ ਉਹ ਤਾਂ ਸਾਨੂੰ ਉਲਟਾ ਪੈਸੇ ਦਿੰਦੇ ਹੁੰਦੇ ਸੀ। ਪਹਿਲੀ ਗੱਲ ਤਾਂ ਕਦੀ ਪੈਸੇ ਦੀ ਟੈਨਸ਼ਨ ਲਿੱਤੀ ਉਹਨੇ ਅੱਜ ਤੱਕ, ਹੈ ਨਾ। ਜਿੰਨਾ ਮਰਜ਼ੀ ਡੈਡੀ ਨੇ ਕਿਸੇ ਦੇ ਪੈਸੇ ਦੇਣੇ ਸੀ ਥੋੜ੍ਹੇ ਬਹੁਤੇ, ਜਿੱਦਾਂ ਵੀ ਹੁੰਦਾ ਸੀ, ਕਦੀ ਉਹਨਾਂ ਨੇ ਸਾਨੂੰ ਮਨਾ ਨਹੀਂ ਕੀਤਾ, ਕਦੀ ਕੋਈ ਟੈਨਸ਼ਨ ਲਿੱਤੀ ਉਹਨਾਂ ਨੇ ਪੈਸਿਆਂ ਦੀ। ਅਤੇ ਰਿਸ਼ਤੇਦਾਰਾਂ ਨੂੰ ਪਤਾ ਨਹੀਂ ਕਿਉਂ ਲੱਗਦਾ ਕਿ ਪੈਸਿਆਂ ਕਰਕੇ ਲੱਗੇ। ਕਹਿੰਦੇ ਜੋ ਕੁਛ ਵੀ ਹੋਇਆ, ਬਹੁਤ ਕੁਛ ਹੋਇਆ, ਹੈ ਨਾ, ਜਿੰਨਾ ਜਦੋਂ ਦਾ ਤੁਹਾਡਾ ਵਿਆਹ ਹੋਇਆ, ਲਾਈਫ ਜ਼ਿੰਦਗੀ ਦੇ ਵਿੱਚ ਬੜਾ ਉਤਾਰ ਚੜ੍ਹਾਅ ਦੇਖੇ, ਬਹੁਤ ਗੱਲਾਂ ਵੀ ਹੋਈਆਂ ਘਰ ਦੇ ਵਿੱਚ, ਪਰ ਤੁਸੀਂ ਕਦੀ ਆਪਣੇ ਪੇਕੇ ਗੱਲ ਨਹੀਂ ਕੀਤੀ ਇਹ? ਨਹੀਂ, ਮੈਂ ਉਹਨਾਂ ਨੂੰ ਇੱਦਾਂ ਕਦੀ ਗੱਲ ਨਹੀਂ ਕੀਤੀ ਕਿ ਮਤਲਬ ਇੱਦਾਂ ਕਰਦੇ ਆ, ਮੈਂ ਉਹਨਾਂ ਨੂੰ ਕਦੀ ਨਹੀਂ ਕਿਹਾ, ਕਿਉਂ ਉਹ ਵੀ ਕੋਈ ਜ਼ਿਆਦਾ ਨਹੀਂ ਗੇ, ਮੰਮੀ ਹੋਣੀ ਵੀ ਠੀਕ ਹੈ, ਮਤਲਬ ਉਹ ਵੀ, ਫਿਰ ਮੈਂ ਉਹਨਾਂ ਨੂੰ ਟੈਨਸ਼ਨ ਹੋ ਜਾਣੀ ਸੀਗੀ ਕਿ ਮੰਮੀ ਨੇ ਕਹਿਣਾ ਲਵ ਮੈਰਿਜ ਹੋਈ ਹੈ ਨਾ, ਫਿਰ ਮੈਂ ਮੰਮੀ ਵੀ ਕਿਸੇ ਨੂੰ ਦੱਸਦੇ ਕਿ ਆਪਾਂ ਇਹ ਗੱਲ ਹੁੰਦੀ ਆ, ਆਪਾਂ ਕੁੜੀ ਦੇ ਜਾਣਾ, ਮੰਮੀ ਦੀ ਵੀ ਬੇਇੱਜ਼ਤੀ ਹੋਣੀ ਸੀ ਕਿ ਲਵ ਮੈਰਿਜ ਕੀਤੀ, ਕੋਈ ਗੱਲ ਨਹੀਂ, ਫਿਰ ਦਿਲ 'ਚ ਰੱਖਦੀ ਰਹੀ ਗੱਲਾਂ, ਪਰ ਮੈਂ ਕਦੀ ਨਹੀਂ ਗੱਲ ਦੱਸੀ। ਪਰ ਨਾ ਜਦੋਂ ਡੈਡੀ ਦਾ ਇੱਦਾਂ ਪਤਾ ਲੱਗਾ, ਲੋਕ ਕਹਿਣ ਲੱਗ ਪਏ ਨਾ ਕਿ ਇਹ ਤੁਸੀਂ ਘੁੰਮਣ ਜਾਣੀ ਸੀ ਤਾਂ ਕਰਕੇ ਹੋਇਆ, ਮੈਨੂੰ ਪਤਾ ਤਿੰਨ ਚਾਰ ਲੇਡੀਜ਼ ਨੇ ਕਿਹਾ ਇਹ ਤੇਰਾ ਟਾਈਮ ਸੀਗਾ ਜਦੋਂ ਵਿਆਹ ਹੁੰਦਾ, ਸਹੁਰੇ ਨੂੰ ਸਾਂਭਣ ਦਾ ਟਾਈਮ ਸੀਗਾ, ਹੁਣ ਮੈਂ ਉਹਨਾਂ ਨੂੰ ਕਿਵੇਂ ਦੱਸਾਂ ਕਿ ਡੈਡੀ ਆਪ ਖੁਦ ਮੈਨੂੰ ਭੇਜਦੇ ਸੀ, ਜਾਓ ਤੁਸੀਂ ਘੁੰਮੋ ਐਸ਼ ਕਰੋ, ਘਰ ਦੀ ਟੈਨਸ਼ਨ ਨਹੀਂ ਲੈਣੀ, ਕੋਈ ਕੰਮ ਨਹੀਂ ਕਰਨਾ, ਮੈਂ ਹੈਗਾ ਮੈਂ ਹੈਗਾ ਇੱਦਾਂ ਹੀ ਕਰਦੇ ਸੀ। ਈਵਨ ਉਹ ਇੱਥੋਂ ਸਵੇਰ ਦੀ ਚਾਹ ਵੀ ਸਾਨੂੰ ਆਪ ਦਿੰਦੇ ਸੀ ਬਣਾ ਕੇ। ਅੱਛਾ, 3 ਮਹੀਨੇ ਜਿੰਨਾ ਟਾਈਮ ਵੀ ਰਹੇ ਉਹ 2.5 ਮਹੀਨੇ 3 ਮਹੀਨੇ ਉਹਨਾਂ ਨੇ ਸਾਨੂੰ ਸਵੇਰ ਦੀ ਚਾਹ ਆਪ ਬਣਾ ਕੇ ਦੇਣੀ। ਹਾਂਜੀ, ਇੱਕ ਗੱਲ ਤੁਸੀਂ ਹੋਰ ਦੱਸ ਦਿਓ ਕਿ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਜਾਂਦੇ ਹੋ, ਤੁਹਾਡੇ ਨਾਲ ਉੱਥੇ ਇੱਦਾਂ ਵੀ ਤੁਹਾਡਾ ਆਪਦਾ ਸਕਾ ਹੀ ਸੀਗਾ, ਪਰ ਪਰਾਇਆਂ ਨਾਲੋਂ ਜ਼ਿਆਦਾ ਬਿਹੇਵ ਮਾੜਾ ਕੀਤਾ ਉਹਨਾਂ ਨੇ? ਇੱਕ ਵਾਰ ਨਾ ਗਰਮੀਆਂ ਦਾ ਟਾਈਮ ਸੀਗਾ, ਅਤੇ ਪਾਪਾ ਤੋਂ ਡੈਥ ਤੋਂ 3-4 ਮਹੀਨੇ ਬਾਅਦ ਅਸੀਂ ਘਰ ਬੈਠੇ ਸੀਗੇ, ਸੰਡੇ ਸੀਗਾ, ਅਤੇ ਇਹ ਸਾਡੇ ਰਿਲੇਟਿਵ ਦਾ ਫੋਨ ਆਉਂਦਾ ਵਾ ਕਿ ਆ ਜਾਓ ਆਪਾਂ ਨਾ ਜਾਣਾ ਵਾ ਦੂਸਰਿਆਂ ਦੇ ਘਰ। ਅਸੀਂ ਕਿਹਾ ਠੀਕ ਹੈ, ਅਸੀਂ ਬੜੇ ਚਾਅ ਨਾਲ ਤਿਆਰ ਹੋ ਗਏ, ਅਸੀਂ ਕਿਹਾ ਯਾਰ ਅੱਜ ਤਾਂ ਸੰਡੇ ਆਪਾਂ ਬਹਿਣਾ ਸੀ। ਇਹ ਕਹਿੰਦੇ ਕੋਈ ਗੱਲ ਨਹੀਂ ਆਪਾਂ ਚੱਲਦੇ ਹਾਂ, ਆਪਣਾ ਦਿਲ ਹੈ ਨਾ ਹੋਰ ਪਾਸੇ ਜਾਊਗਾ। ਅਸੀਂ ਚੱਲ ਗਏ ਉਹਨਾਂ ਨਾਲ, ਉਹਨਾਂ ਨੇ ਰਸਤੇ 'ਚ ਮਤਲਬ ਫਰੂਟ ਵਗੈਰਾ ਲਏ, ਅਤੇ ਉਹ ਜਦੋਂ ਆਪਾਂ ਉਹਨਾਂ ਦੇ ਘਰ ਗਏ, ਉਹਨਾਂ ਨੇ ਸਾਨੂੰ ਬੁਲਾਇਆ, ਠੀਕ ਹੈ, ਅਸੀਂ ਸਾਈਡ 'ਤੇ ਬਹਿ ਗਏ। ਉਹ ਕਹਿੰਦੇ ਉਹਨਾਂ ਨੂੰ ਕਹਿਣ ਲੱਗ ਪਏ ਇਹ ਫਰੂਟ ਲਿਆਉਣ ਦੀ ਕੀ ਲੋੜ ਸੀਗੀ? ਇਹ ਕਹਿੰਦੇ ਮੈਂ ਨਹੀਂ ਲੈ ਕੇ ਆਇਆ, ਇਹ ਹਿੰਮਤ ਲੈ ਕੇ ਆਇਆ। ਉਹ ਕਹਿੰਦੇ ਇਹ ਇੰਨੇ ਜੋਗਾ ਕਿੱਥੋਂ ਆ? ਉਹਨਾਂ ਨੇ ਆਪਣੇ, ਉਹਨਾਂ ਦੇ ਵੀ ਬੈਠੇ ਸੀ ਵੱਡੇ, ਉਹਨਾਂ ਸਾਹਮਣੇ ਨੇ ਨਹੀਂ ਨਹੀਂ ਇਹ ਨਹੀਂ ਲਿਆ ਸਕਦਾ ਕਹਿੰਦੇ। ਮੈਂ ਉਹ ਵੀ ਗੱਲ ਦਿਲ 'ਚ ਰੱਖ ਲਈ, ਮੈਂ ਚੁੱਪ ਕਰਕੇ ਬਹਿ ਗਈ। ਇਹ ਕਹਿੰਦੇ ਨਹੀਂ ਨਹੀਂ ਮੈਂ ਕਿੱਥੇ ਕਰ ਸਕਦਾ, ਇਹਨਾਂ ਨੇ ਇੱਦਾਂ ਕਹਿ ਦਿੱਤਾ। ਫਿਰ ਅਸੀਂ ਉੱਥੇ ਬੈਠੇ ਹਾਂ, ਦੋਨੋਂ ਜਾਣੇ ਇੱਕ ਸਾਈਡ 'ਤੇ ਬੈਠੇ ਹਾਂ, ਕਹਿ ਰਹੇ ਆ ਮਤਲਬ ਚਾਹ ਪਾਣੀ ਜਿਵੇਂ ਪਿਲਾਉਂਦੇ ਆਪਾਂ ਨੂੰ, ਆਪਾਂ ਸਾਈਡ 'ਤੇ ਬੈਠੇ ਦੋਨੋਂ ਜਾਣੇ ਚਾਹ ਪੀ ਰਹੇ, ਉਹ ਉੱਧਰ ਬੈਠੇ ਸਾਰੇ ਜਾਣੇ। ਅਤੇ ਮੈਂ ਸਾਨੂੰ ਇੱਕ ਇੱਕ ਵਾਰ ਪੁੱਛ ਕੇ, ਬਾਅਦ 'ਚ ਸਾਨੂੰ ਸਹੀ ਤਰ੍ਹਾਂ ਬੁਲਾਇਆ ਹੀ ਨਹੀਂ, ਮਤਲਬ ਸਾਨੂੰ ਐਂ ਫੀਲ ਕਰਾਇਆ ਮਤਲਬ ਅਸੀਂ ਕਿਸੇ ਲਈ ਖਾਸ ਨਹੀਂ ਗਏ, ਅਸੀਂ ਉਵੇਂ ਹੀ ਚੱਲ ਗਏ ਹਾਂ ਉਹਨਾਂ ਦੇ ਘਰ। ਬਹੁਤ ਫੀਲ ਹੋਇਆ, ਪਰ ਉਹ ਹੈਗੇ ਵੀ ਸਾਡੇ ਆਪਣੇ ਸੀਗੇ। ਫਿਰ ਇਹਨਾਂ ਨੂੰ ਇੱਦਾਂ ਫੀਲ ਹੋਇਆ, ਇਹ ਘਰ ਆ ਕੇ ਨਾ ਥੋੜ੍ਹਾ ਸੈਡ ਸੀਗੇ, ਮੈਂ ਤਾਂ ਬਹੁਤ ਜਲਦੀ ਇਮੋਸ਼ਨਲ ਹੋਇਆ ਨਹੀਂ। ਮੈਂ ਕਿਹਾ ਇੱਦਾਂ ਤੁਸੀਂ ਕਿਉਂ ਆ? ਕਹਿੰਦੇ ਤੈਨੂੰ ਨਹੀਂ ਪਤਾ ਲੱਗਾ? ਮੈਂ ਕਿਹਾ ਲੱਗਾ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਫਿਰ ਮੈਨੂੰ ਨਾ ਥੋੜ੍ਹਾ ਹੌਂਸਲਾ ਜਿਹਾ ਹੋਣ ਲੱਗ ਪਿਆ, ਇੰਨੀਆਂ ਗੱਲਾਂ ਸਹਿ ਸਹਿ ਕੇ ਥੋੜ੍ਹਾ ਨਾ ਸਟਰੋਂਗ ਬਣਨ ਦੀ ਕੋਸ਼ਿਸ਼ ਕਰਦੀ ਸੀਗੀ, ਪਰ ਮੈਂ ਫਿਰ ਵੀ ਰੋ ਪੈਂਦੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਦਿਲ 'ਚ ਰੱਖੀ ਆ ਗੱਲ, ਕੋਈ ਨਹੀਂ ਜਦੋਂ ਆਪਣਾ ਟਾਈਮ ਆਊਗਾ ਆਪਾਂ ਜ਼ਰੂਰ ਕਵਾਂਗੇ ਉਹਨਾਂ ਨੂੰ। ਦੁੱਖ ਲੱਗਦਾ ਸੀ? ਦੁੱਖ ਬਹੁਤ ਲੱਗਦਾ ਸੀਗਾ, ਮੈਂ ਤਾਂ ਰੋ ਰੋ ਕੇ ਬਿਮਾਰ ਹੋ ਜਾਣੀ ਸੀ, ਮਤਲਬ ਬਹੁਤ ਜ਼ਿਆਦਾ ਸਟ੍ਰੈਸ ਲੈ ਲੈਂਦੀ ਸੀਗੀ। ਫਿਰ ਮੇਰੀਆਂ ਦਵਾਈਆਂ ਵਗੈਰਾ ਬਹੁਤ ਚੱਲੀਆਂ, ਉਹਦੇ ਕਰਕੇ ਨਾ ਮੈਨੂੰ ਬਹੁਤ ਪ੍ਰੋਬਲਮ ਆਈ। ਮੈਂ ਨਾ ਸੋਚ ਸੋਚ ਕੇ ਆਪਣੇ ਆਪ ਨੂੰ ਮਤਲਬ ਆਪਣੇ ਆਪ ਨੂੰ ਹੀ ਪ੍ਰੋਬਲਮ ਦਿੱਤੀ ਮੈਂ। ਨਾ ਡੈਡੀ ਦੀ ਜਾਣ ਤੋਂ ਬਾਅਦ ਜੇ ਮੈਨੂੰ ਫੀਲ ਹੋਇਆ ਕਿ ਹਾਂ ਵੀ ਕੋਈ ਹੁਣ ਹੈਗਾ, ਜੇ ਮੰਨ ਲਓ ਕਿ ਇਹ ਉਸ ਟਾਈਮ 'ਤੇ ਨਾ ਹੁੰਦੀ, ਸਾਰੇ ਮੇਰੇ ਉੱਪਰ ਗੱਲਾਂ ਕਰਦੇ, ਪ੍ਰੈਸ਼ਰ ਪਾਉਂਦੇ ਸੀਗੇ ਕਿ ਤੂੰ ਕੀਤਾ ਇੱਦਾਂ, ਜੇ ਮੇਰੇ 'ਤੇ ਪਹਿਲਾਂ ਇਲਜ਼ਾਮ ਲੱਗਦੇ ਹੁੰਦੇ ਕੀ ਪਤਾ ਮੈਂ ਨਾ ਹੁੰਦਾ, ਠੀਕ ਆ। ਇਹਦੇ ਕਰਕੇ ਹੀ ਇੰਨੇ ਸੰਭਾਲ ਲਿਆ ਸੀ ਬਾਅਦ ਵਿੱਚ ਮੈਨੂੰ, ਪਰ ਇਹ ਕਹਿੰਦੀ ਜਿੱਦਾਂ ਕੋਈ ਨਹੀਂ ਸਹਿ ਲੈਂਦੇ ਆਪਾਂ ਹੌਲੀ ਹੌਲੀ ਟਾਈਮ ਨਿਕਲੀ ਜਾਣਾ। ਪਰ ਮੈਨੂੰ ਗੁੱਸਾ ਬਹੁਤ ਹੁੰਦਾ ਹੁੰਦਾ ਸੀਗਾ, ਮੈਂ ਲੜਨ ਦਾ ਬਹੁਤ ਦਿਲ ਕਰਦਾ ਸੀਗਾ, ਫਿਰ ਮੈਂ ਫੋਨ ਇਹਨੇ ਕਹਿਣਾ ਨਹੀਂ ਕੁਛ ਨਹੀਂ ਕਹਿਣਾ ਛੱਡੋ ਪਰਾ, ਹੈ ਨਾ, ਇਹਨੇ ਮੈਨੂੰ ਲੜਨ ਤੋਂ ਫਿਰ ਮੈਂ ਕਿਸੇ ਨੂੰ 5-6 ਮਹੀਨੇ ਬੜੇ ਇੱਦਾਂ ਨਿਕਲੇ, 4 ਕੁ ਮਹੀਨੇ ਨਿਕਲੇ ਹੋਣੇ ਮੈਨੂੰ ਲੱਗਦਾ, ਹੈ ਨਾ, 4-5 ਮਹੀਨੇ।
ਫਿਰ ਮੈਂ ਗੁੱਸਾ ਆਇਆ ਮੈਂ ਕਿਹਾ ਨਹੀਂ ਇਹ ਰੋਣ ਲੱਗ ਪਈ ਸੀਗੀ ਮੈਂ ਕਿਹਾ ਪਹਿਲਾਂ ਹੀ ਸ਼ੁਰੂ ਕਰ ਲਿਆ ਸੀਗਾ ਆਈ ਥਿੰਕ ਇੱਕ ਵੀਡੀਓ ਪਹਿਲਾਂ ਪਾ ਲਈ ਸੀ ਅੰਕਲ ਹੋਣਾਂ ਦੇ ਹੁੰਦੇ ਹਾਂਜੀ ਜਦੋਂ ਡੈਡੀ ਪੂਰੇ ਹੋਣ ਵਾਲੇ ਸੀਗੇ ਨਾ 3-4 ਦਿਨ ਪਏ ਸੀਗੇ ਅਤੇ ਉਦੋਂ ਇੱਕ ਵੀਡੀਓ ਪਾਈ ਸੀ ਉਹ ਵੀ ਸਾਡੀ ਵਾਇਰਲ ਹੋ ਗਈ ਸੀ ਉੱਦਾਂ 5 ਲੱਖ 'ਤੇ ਗਈ ਸੀਗੀ ਅਸੀਂ ਬੜਾ ਖੁਸ਼ ਹੋਏ ਸੀ ਡੈਡੀ ਨੂੰ ਵੀ ਦਿਖਾਇਆ ਡੈਡੀ ਬਹੁਤ ਖੁਸ਼ ਹੋਏ ਸੀ ਡੈਡੀ ਕਹਿੰਦੇ ਸਾਡੇ ਨਿਆਣੇ ਫੇਮਸ ਹੋਣ ਲੱਗੇ ਹੁਣ ਪੈਸੇ ਦੱਸੋ ਕਿੰਨੇ ਆਉਣੇ ਆ ਇੱਦਾਂ ਖੱਪ ਕਰਦੇ ਹੁੰਦੇ ਸੀਗੇ ਅਤੇ ਉਹ ਇੱਕ ਵੀਡੀਓ ਵਾਇਰਲ ਹੋਈ ਆ ਬਾਅਦ ਵਿੱਚ ਫਿਰ ਅਸੀਂ ਬੰਦ ਕਰਤਾ ਫਿਰ ਇਹਨੇ 1-2 ਵੀਡੀਓ ਪਾਈਆਂ ਅਤੇ ਉਹ ਵੀ ਸਾਡੀਆਂ ਵਾਇਰਲ ਹੋ ਗਈਆਂ ਸੀਗੀਆਂ ਉਹ ਹੋਈਆਂ ਇੱਦਾਂ ਸੀਗੀਆਂ ਇਹਨੇ 1-2 ਵੀਡੀਓ ਪਾਈਆਂ ਉੱਦਣ ਹੀ ਸ਼ਾਮ ਨੂੰ ਸਾਨੂੰ 1-2 ਜਣਿਆਂ ਨੇ ਮੈਨੂੰ ਫੋਨ ਵੀ ਆਇਆ ਕਿ ਚੰਗਾ ਕੰਮ ਨਹੀਂ ਹੁੰਦਾ ਹੈ ਨਾ ਵੀਡੀਓ ਪਾਉਣ ਲੱਗ ਪਈ ਦੱਸ ਕੀ ਲੋਕ ਸੋਚਣਗੇ ਮੈਂ ਕਿਹਾ ਲੋਕਾਂ ਨੇ ਕੀ ਸੋਚਣਾ ਹੁਣ ਡੈਡੀ ਚੱਲ ਗਏ ਹੈ ਨਾ 4-5 ਮਹੀਨੇ ਹੁਣ ਜਿਹੜਾ ਉਹਨੂੰ ਸ਼ੌਂਕ ਆ ਕਰਨ ਦੋ ਉਹਨੂੰ ਮੈਂ ਫੋਨ ਲੈ ਕੇ ਦਿੱਤਾ ਸਾਰਾ ਕੁਛ ਹੁਣ ਕਰਨ ਦੋ ਆਪਾਂ ਕੀ ਕਰ ਸਕਦੇ ਹਾਂ ਨਾ ਕਿ ਮੈਂ ਕਿਹਾ ਮੈਂ ਤਾਂ ਸਪੋਰਟ ਕਰੂੰਗਾ ਤੁਸੀਂ ਜੋ ਕਹਿਣਾ ਕਰੋ ਅਤੇ ਕਹਿੰਦੇ ਇੱਦਾਂ ਫਿਰ ਬੋਲਚਾਲ ਨਹੀਂ ਚੰਗੀ ਰਹਿੰਦੀ ਮੈਂ ਕਿਹਾ ਬੁਲਾਓ ਭਲਾ ਨਾ ਬੁਲਾਓ ਅਤੇ ਉਹ ਦਿਨ ਸੀਗਾ ਅਸੀਂ 3-4 ਵੀਡੀਓ ਇੱਦਾਂ ਪਾਈਆਂ ਸਾਡੀਆਂ ਸਾਰੀਆਂ ਵਾਇਰਲ ਹੋਈਆਂ ਸੀ ਪਰ ਲੋਕ ਕਹਿੰਦੇ ਸੀਗੇ ਪਰ ਸਾਨੂੰ ਬੁਲਾਉਣੋਂ ਹਟ ਗਏ ਸੀ ਸਾਡੇ ਰਿਸ਼ਤੇਦਾਰ ਮੈਂ ਖੁਦ ਹੀ ਲੜ ਪਿਆ ਸੀ ਸਾਰਿਆਂ ਨਾਲ ਮੈਂ ਕਹਿੰਦਾ ਮੈਨੂੰ ਬੁਲਾਓ ਹੀ ਨਾ ਮੈਂ ਸਾਰਿਆਂ ਨੂੰ ਫੋਨ ਕੱਟ ਕੱਟ ਦਿੱਤੇ ਕਰੀ ਫਿਰ ਇੱਦਾਂ ਬਲੌਗ ਬਲੂਕ ਕਰਤੇ ਬਸ ਬਾਅਦ 'ਚ ਗੱਲ ਨਹੀਂ ਕੀਤੀ ਮੈਂ 6 ਮਹੀਨੇ ਸਭ ਨੂੰ ਬਲੌਕ ਕਰਤਾ ਸਭ ਨੂੰ ਹਾਂ ਮੈਂ ਗੱਲ ਹੀ ਨਹੀਂ ਕੀਤੀ ਕਿਸੇ ਨਾਲ ਫਿਰ ਮੇਰੀ ਮੰਮੀ ਕਹਿੰਦੀ ਹੁੰਦੀ ਸੀ ਗੱਲ ਕਰ ਇੱਦਾਂ ਚੰਗਾ ਨਹੀਂ ਲੱਗਦਾ ਮੈਂ ਗੱਲ ਨਹੀਂ ਸੀ ਕਰਦਾ ਹੁਣ ਮੈਂ ਕੋਈ ਨਾ ਕੋਈ ਬਹਾਨਾ ਲਾ ਕੇ ਚਲ ਜਾਣਾ ਸ਼ੌਪ 'ਤੇ ਚਲ ਜਾਣਾ ਇਹਨੇ ਵੀ ਗੱਲ ਨਹੀਂ ਕਰਨੀ ਬਸ ਫਿਰ ਅਸੀਂ ਵੀਡੀਓ ਬਣਾਉਂਦੇ ਰਹੇ ਪਰ ਉਹ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਸੀ ਮੇਰੀ ਮੰਮੀ ਵੀ ਨਹੀਂ ਮੈਨੂੰ ਚੰਗਾ ਸਮਝਦੀ ਸੀ ਕਿ ਇੱਦਾਂ ਨਾ ਵੀਡੀਓ ਬਣਾਉਂਦੇ ਆ ਗੱਲ ਨਹੀਂ ਮੰਨਦਾ ਤੂੰ ਇੱਦਾਂ ਆਪਣੇ ਬੰਦੇ ਹੁੰਦੇ ਆ ਸਾਰੇ ਇੱਦਾਂ ਤੂੰ ਆਪਣਾ ਇਕੱਲਾ ਇਕੱਲਾ ਬਣਾਉਣ ਲੱਗ ਪਿਆ ਇੱਦਾਂ ਕੰਮ ਕਰਨ ਲੱਗ ਪਿਆ ਜੇ ਚੰਗਾ ਤੈਨੂੰ ਕੌਣ ਸਮਝੂਗਾ ਫਿਰ ਹੈ ਨਾ ਪਰ ਮੈਂ ਇਹਨੂੰ ਕਿਹਾ ਤੂੰ ਕਰ ਕੋਈ ਨਹੀਂ ਗੱਲਾਂ ਬਹੁਤ ਸੁਣ ਲਈਆਂ ਫਿਰ ਮੈਂ ਸਾਰਿਆਂ ਲੜ ਪਿਆ ਸਾਰਿਆਂ ਮੈਂ ਕਿਹਾ ਕੋਈ ਕਹਿੰਦੇ ਬਾਅਦ 'ਚ ਕਿਸੇ ਨੇ ਕੰਮ ਨਹੀਂ ਆਉਣਾ ਮੈਂ ਕਿਹਾ ਆਇਆ ਕੌਣ ਆ ਕੰਮ ਇਸ ਟਾਈਮ 'ਤੇ ਜਿਹੜਾ ਟਾਈਮ ਤਾਂ ਮੇਰਾ ਲੰਘ ਗਿਆ ਹੁਣ ਤਾਂ ਮੇਰਾ ਸਹੀ ਟਾਈਮ ਥੋੜ੍ਹਾ ਹੋ ਗਿਆ ਵਾ ਤਾਂ ਹੁਣ ਤੁਸੀਂ ਕਹਿੰਦੇ ਕੰਮ ਨਹੀਂ ਆਉਣਾ ਕਿਸੇ ਨੇ ਮੈਂ ਕੰਮ ਆਇਆ ਕੌਣ ਸੀਗਾ ਉਦੋਂ ਅਤੇ ਬਾਅਦ 'ਚ ਅਸੀਂ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਫਿਰ ਦਿਮਾਗ 'ਚ ਆਇਆ ਸੀ ਇੱਕ ਜਿੱਦਾਂ ਸਾਡੀਆਂ ਵੀਡੀਓ ਵਾਇਰਲ ਹੋਣ ਲੱਗ ਪਈਆਂ ਕਿ ਦਿਮਾਗ 'ਚ ਇੱਕ ਗੱਲ ਤਾਂ ਹੁੰਦੀ ਕਿਸੇ ਗੱਲੋਂ ਹੀ ਵਾਇਰਲ ਹੁੰਦੇ ਆ ਨਾ ਸਾਨੂੰ ਮੈਸੇਜ ਆਉਂਦੇ ਆ ਲੋਕਾਂ ਦੇ ਕਿ ਵਲੌਗ ਤੁਸੀਂ ਬਣਾਇਆ ਕਰੋ ਫਿਰ ਵਲੌਗ ਬਾਰੇ ਸਰਚ ਕੀਤੀ ਕਿੱਦਾਂ ਵਲੌਗ ਬਣਦੇ ਆ ਫਿਰ ਉਹ ਵੀਡੀਓਜ਼ ਬਣਾਉਣੀਆਂ ਸ਼ੁਰੂ ਕੀਤੀਆਂ ਫਿਰ ਉਹ 'ਤੇ ਵੀ ਲੋਕਾਂ ਨੇ ਕਿਹਾ ਕਿ ਆਹ ਕੀ ਕਰਦੇ ਤੁਸੀਂ ਜਿੱਥੇ ਜਾਂਦੇ ਵੀਡੀਓ ਬਣਾ ਲੈਂਦੇ ਖਾਂਦੇ ਪੀਂਦੇ ਵੀਡੀਓ ਬਣਾ ਲੈਂਦੇ ਆ ਚੰਗਾ ਇਹ ਤੁਸੀਂ ਦੱਸ ਚੰਗਾ ਹੀ ਕੰਮ ਫੜ ਲਿਆ ਇੱਦਾਂ ਨਾ ਵੀ ਮਤਲਬ ਹਰ ਗੱਲ 'ਤੇ ਕੋਈ ਨਾ ਕੋਈ ਟੋਨ ਕਰਨੀ ਹੀ ਕਰਨੀ ਆ ਫਿਰ ਗੱਲ ਸੁਣਨੀ ਹੀ ਛੱਡਤੀ ਅਸੀਂ 3-4 ਮਹੀਨੇ ਲਾਏ ਆ ਵੀਡੀਓਜ਼ 'ਤੇ ਪਾਸੇ ਬਸ ਫਿਰ ਅਸੀਂ ਵਾਇਰਲ ਹੋ ਗਏ ਸੀ ਜ਼ਿਆਦਾ ਤੁਸੀਂ ਇਹ ਦੱਸਦੇ ਸੀਗੇ ਕਿ ਜਦੋਂ ਫਾਦਰ ਸਾਹਿਬ ਦੀ ਡੈਥ ਹੁੰਦੀ ਆ ਡਾਊਨ ਆ ਗਏ ਤੁਸੀਂ ਹੈ ਨਾ ਅਤੇ ਲੋਕ ਖੁਸ਼ ਹੁੰਦੇ ਸੀਗੇ ਕਹਿੰਦੇ ਸੀ ਹੁਣ ਡਿੱਗਾ ਇਹ ਹਾਂ ਆਹ ਕਹਿੰਦੇ ਹੁੰਦੇ ਸੀਗੇ ਜਿੱਦਾਂ ਪਹਿਲਾਂ ਮੈਂ ਵਿਆਹ ਤੋਂ ਪਹਿਲਾਂ ਬਹੁਤ ਵਧੀਆ ਰਹਿੰਦਾ ਸੀ ਪੈਸੇ ਵਧੀਆ ਕਮਾਉਣਾ ਸੀਗਾ ਮੈਨੂੰ ਕਦੀ ਡੈਡੀ ਨੇ ਇੱਦਾਂ ਨਹੀਂ ਕਿਹਾ ਸੀ ਤੂੰ ਮੈਨੂੰ ਇੰਨੇ ਪੈਸੇ ਦੇ ਹੈ ਨਾ ਜੋੜਦਾ ਮੈਂ ਕੰਮ ਕਰਦਾ ਡੈਡੀ ਕਹਿੰਦੇ ਤੂੰ ਆਪਣੀ ਕਮਾਈ ਆ ਤੇਰੀ ਹੈ ਨਾ ਤੂੰ ਜੋ ਕਰਨਾ ਤੂੰ ਬਣਾਉਣਾ ਵੀ ਤੂੰ ਆ ਅਤੇ ਉਜਾੜਨਾ ਵੀ ਤੂੰ ਆ ਤੇਰੀ ਮਰਜ਼ੀ ਆ ਤੂੰ ਕੀ ਕਰਨਾ ਹੈ ਨਾ ਡੈਡੀ ਨੇ ਕਦੇ ਨਹੀਂ ਮੈਨੂੰ ਸਾਰੇ ਉੱਧਰ ਕਹਿੰਦੇ ਹੁੰਦੇ ਰਿਸ਼ਤੇਦਾਰ ਵੀ ਇਹ ਪੁੱਠੇ ਕੰਮ 'ਚ ਨਾ ਪੈ ਜਾਵੇ ਕਿਤੇ ਨਸ਼ੇ ਨੁਸ਼ੇ 'ਚ ਜਿੱਥੇ ਮੈਂ 10 ਸਾਲ ਕੰਮ ਕਰਦੇ ਹੋ ਗਏ ਉਦੋਂ ਨਹੀਂ ਪਿਆ ਕਿ ਹੁਣ ਕਿੱਥੋਂ ਪੈ ਜੂੰਗਾ ਹੈ ਨਾ ਅਤੇ ਮੈਨੂੰ ਪਤਾ ਸੀ ਪੈਸਾ ਮੇਰੇ ਤੋਂ ਸਾਂਭੇ ਹੋਏ ਸੀਗੇ ਮੈਂ ਘਰੇ ਘਰ ਵੀ ਬਣਾਇਆ ਸੀ 6-7 ਲੱਖ ਲਾ ਗਏ ਅਤੇ ਬਾਅਦ ਵਿੱਚ ਵਿਆਹ ਵੀ ਕੀਤਾ ਉਹ ਵੀ ਮੈਂ ਆਪਣੇ ਪੈਸਿਆਂ ਦਾ ਕੀਤਾ ਹੈਗਾ ਮੈਂ ਕਿਸੇ ਡੈਡੀ ਨੂੰ ਪ੍ਰੈਸ਼ਰ ਨਹੀਂ ਪਾਇਆ ਕਿਸੇ ਨੂੰ ਨਹੀਂ ਪਾਇਆ ਆਪਣੇ ਪੈਸਿਆਂ ਦਾ ਇੰਨਾ ਕੁਛ ਕਰ ਲਿਆ ਫਿਰ ਵੀ ਲੋਕਾਂ ਦੇ ਦਿਮਾਗ 'ਚ ਆਉਂਦੀ ਕਿ ਕਿਤੇ ਪੁੱਠੇ ਕੰਮ ਨਾ ਲੱਗ ਜਾਵੇ ਨਸ਼ੇ ਨੁਸ਼ੇ 'ਚ ਨਾ ਪੈ ਜਾਵੇ ਫਿਰ ਲੋਕ ਜਿੱਦਾਂ ਕਹਿੰਦੇ ਹੈ ਨਾ ਜਦੋਂ ਡੈਡੀ ਪੂਰੇ ਹੋਏ ਆ ਥੱਲੇ ਡਿੱਗ ਪਿਆ ਵਿਆਹ ਤੋਂ ਪਹਿਲਾਂ ਕੀ ਹੁੰਦਾ ਸੀਗਾ ਕਿ ਮੈਂ ਬੜੀ ਐਸ਼ ਕਰਦਾ ਹੁੰਦਾ ਸੀ ਪੈਸੇ ਹੁੰਦੇ ਸੀਗੇ ਨਾ ਮੈਨੂੰ ਬਾਈਕ ਜਿਹੜੀ ਬਾਈਕ ਉਹ ਲੈ ਕੇ ਗਿਆ ਸੀ ਨਾ ਉਹ ਬਾਈਕ ਮਹਿੰਗੀ ਸੀਗੀ ਉਹਦੇ 'ਤੇ ਮੈਂ ਬਹੁਤ ਐਸ਼ ਕਰਦਾ ਹੁੰਦਾ ਘੁੰਮਦਾ ਫਿਰਦਾ ਰਹਿੰਦਾ ਸੀ ਪੈਸੇ ਹੁੰਦੇ ਸੀ ਮਤਲਬ ਹਰ ਕੱਪੜੇ ਵਧੀਆ ਪਾਉਂਦਾ ਸੀਗਾ ਬਹੁਤ ਐਸ਼ ਕਰਦਾ ਹੁੰਦਾ ਸੀ ਸਾਰਿਆਂ ਨੂੰ ਲੱਗਦਾ ਸੀ ਇਹ ਉੱਡਦਾ ਫਿਰਦਾ ਐਵੇਂ ਮਤਲਬ ਕਿ ਡਿੱਗੂਗਾ ਕਿਸੇ ਦਿਨ ਅਤੇ ਉਹ ਟਾਈਮ ਆਇਆ ਸੀ ਜਦੋਂ ਡਿੱਗ ਪਿਆ ਫਿਰ ਉਹ ਸਾਰੇ ਹੱਸਦੇ ਕਹਿੰਦੇ ਹੁਣ ਆਇਆ ਅਕਲ ਆਊਗੀ ਇਹਨੂੰ ਅਤੇ ਹੁਣ ਲੋਕਾਂ ਤੋਂ ਪੈਸੇ ਮੰਗੂਗਾ ਇਹ ਕਿ ਕੋਈ ਪੈਸੇ ਨਾ ਦਿਓ ਇੱਦਾਂ ਕਈ ਵਾਰੀ ਹੋਇਆ ਵੀ ਇੱਦਾਂ ਮੈਂ ਪੈਸੇ ਮੈਂ ਨਹੀਂ ਕਹਿੰਦਾ ਪੈਸੇ ਮੰਗੇ ਨਹੀਂ ਮੈਂ ਹਰ ਰਿਸ਼ਤੇਦਾਰ ਤੋਂ ਪੈਸੇ ਮੰਗ ਕੇ ਦੇਖੇ ਮੰਗੇ ਮੈਂ ਤਾਂ ਸੀਗੇ ਕਿਉਂਕਿ ਮੈਂ ਕਿਹਾ ਹੁਣ ਤਾਂ ਮਾੜਾ ਟਾਈਮ ਆਇਆ ਨਾ ਹੁਣ ਪਰਖਣ ਦਾ ਵੇਲਾ ਵਾ ਕਿ ਸਾਰਿਆਂ ਤੋਂ ਮੈਂ ਇੱਕ ਵਾਰੀ ਵਾਰੀ ਸਾਰਿਆਂ ਤੋਂ ਮੰਗੇ ਆ ਪੈਸੇ ਪਰ ਕਿਸੇ ਨੇ ਹੈਲਪ ਨਹੀਂ ਕੀਤੀ ਕਿਸੇ ਇੱਕ ਬੰਦੇ ਨੇ ਪੈਸੇ ਨਹੀਂ ਦਿੱਤੇ ਨਾ ਕਿਸੇ ਨੇ ਵੀ ਨਹੀਂ ਦਿੱਤੇ ਉਸ ਟਾਈਮ 'ਤੇ ਕਿਸੇ ਨੇ ਨਹੀਂ ਦਿੱਤੇ ਪੈਸੇ ਇੱਕ ਫਰੈਂਡ ਹੁੰਦਾ ਸੀ ਮੇਰਾ ਮੈਂ ਉਹਦੀ ਵੀ ਤੁਹਾਨੂੰ ਗੱਲ ਦੱਸਦਾ ਉਸ ਟਾਈਮ 'ਤੇ ਤਾਂ ਕਿਸੇ ਨੇ ਪੈਸੇ ਨਹੀਂ ਦਿੱਤੇ ਹੈ ਨਾ 3-4 ਮਹੀਨੇ ਤਾਂ ਬਹੁਤ ਔਖੇ ਰਹੇ ਸਾਰਿਆਂ ਤੋਂ ਪੈਸੇ ਮੰਗ ਦੇ ਲਏ ਫਿਰ ਮੈਂ ਦੇਖਿਆ ਹੀ ਮੈਂ ਕਿਹਾ ਜੇ ਕਰਨਾ ਨਾ ਤਾਂ ਤੈਨੂੰ ਹੀ ਕਰਨਾ ਪੈਣਾ ਸਾਰਾ ਕੁਛ ਮੈਨੂੰ ਵੀ ਕਹਿਤਾ ਸੀ ਮੈਂ ਕਿਹਾ ਛੱਡ ਤੂੰ ਆਪਾਂ ਕਿਸੇ ਦੇ ਹੁਣ ਡਿਪੈਂਡ ਨਹੀਂ ਰਹਿਣਾ ਜੇ ਆਪਾਂ ਕਰਾਂਗੇ ਇਕੱਲੇ ਹੀ ਕਰਾਂਗੇ ਜੇ ਆਪਾਂ ਵਧੀਆ ਤਰ੍ਹਾਂ ਇੱਥੋਂ ਆਪਾਂ ਘਰ ਵੀ ਮਤਲਬ ਵਧੀਆ ਬਣਾਵਾਂਗੇ ਆਪਾਂ ਆਪ ਬਣਾਵਾਂਗੇ ਆਪਣੀ ਮਰਜ਼ੀ ਨਾਲ ਨਾ ਕਿਸੇ ਦੀ ਸੁਣਨੀ ਨਹੀਂ ਜੇ ਆਪਾਂ ਘਰ ਦੇ ਵਿੱਚ ਇੱਕ ਇੱਟ ਵੀ ਲਗਾਉਣੀ ਹੈ ਨਾ ਉਹ
ਹੁਣ ਟਾਈਮ ਮੈਂ ਕਿਹਾ ਥੱਲੇ ਡਿੱਗਣ ਦਾ, ਮੈਂ ਕਿਹਾ ਕਰਕੇ ਦਿਖਾਉਣਾ। ਇੱਕ ਮੇਰਾ ਫਰੈਂਡ ਹੁੰਦਾ ਸੀਗਾ, ਉਹਨੇ ਪਿੰਡਾਂ ਬੜਾ ਸਾਥ ਦਿੱਤਾ, ਸਾਹਿਲ ਆ ਮੁੰਡਾ, ਉਹ ਵੀ ਸ਼ਾਹਕੋਟ 'ਚ ਹੀ ਆ। ਉਹਦੀ ਕਹਾਣੀ ਦੱਸਦਾ ਮੈਂ, ਦਿਲੋਂ ਬਚਪਨ ਤੋਂ ਹੀ ਇਕੱਠੇ ਰਹਿੰਦੇ ਹਾਂ ਨਾ, ਕਦੀ ਮੇਰੀ ਉਹਨਾਂ ਇੰਨੀ ਬੌਂਡਿੰਗ ਨਹੀਂ ਹੋਈ ਜਿੱਦਾਂ ਫਰੈਂਡ ਬਾਕੀ ਮੇਰੇ ਨਾਲ ਮੁੰਡੇ ਯਾਰ ਦੋਸਤਾਂ ਦੇ ਘੁੰਮਦੇ ਫਿਰਦੇ, ਉਹਨਾਂ ਨਾਲ ਕਦੀ ਘੁੰਮਦਾ ਫਿਰਦਾ, ਬਸ ਆਉਂਦੇ ਜਾਂਦੇ ਬੋਲਚਾਲ ਸੀ ਮਾੜੀ ਮੋਟੀ। ਅਤੇ ਉਹ ਮੁੰਡਾ ਉਸ ਟਾਈਮ 'ਤੇ ਮੈਨੂੰ ਸਮਝਾ ਗਿਆ ਸੀਗਾ, ਉਹ ਮੇਰੇ ਦੁਕਾਨੇ ਆਉਣ ਜਾਣ ਲੱਗ ਪਿਆ ਡੈਡੀ ਦੇ ਪੂਰੇ ਹੋਣ ਤੋਂ ਬਾਅਦ, ਮਤਲਬ ਕਿ ਹਾਲ ਚਾਲ ਪੁੱਛਣ ਹੁੰਦਾ ਈਵਨ ਕਿ ਜਿਹੜੇ ਮੇਰੇ ਤੋਂ ਹਾਲ 'ਚ ਪਹਿਲਾਂ ਮੇਰੇ ਤੋਂ ਯਾਰ ਦੋਸਤ ਆਉਂਦੇ ਆ ਨਾ, ਮੈਨੂੰ ਪੁੱਛਣ ਤੱਕ ਨਹੀਂ ਆਏ ਵੀ ਹਾਂ ਵੀ ਕਿੱਦਾਂ ਹਾਲ ਚਾਲ ਮੇਰਾ। ਜਿਹੜੇ ਪਹਿਲਾਂ ਆਉਂਦੇ ਸੀ ਉਹ ਛੱਡ ਗਏ, ਉਹ ਛੱਡ ਗਏ, ਜਿਹੜਾ ਕਦੀ ਆਇਆ ਨਹੀਂ ਉਹ ਉਦੋਂ ਆਉਣਾ ਸ਼ੁਰੂ ਹੋ ਗਿਆ। ਉਹ ਮੈਨੂੰ ਡੇਲੀ ਆਇਆ ਕਰੇ ਅਤੇ ਮੈਨੂੰ ਕਹਿੰਦਾ ਕਿ ਖਾਣਾ ਪੀਣਾ ਦੱਸ ਮੈਂ ਲੈ ਕੇ ਆਉਂਦਾ ਹੈ ਨਾ, ਮੈਂ ਕਿਹਾ ਨਹੀਂ ਕੁਛ ਖਾਣ ਨੂੰ ਦਿਲ ਨਹੀਂ ਕਰਦਾ, ਕਿਹੜਾ ਚਾਹ ਪੀਂਦੇ ਹਾਂ ਆਪਾਂ ਇਕੱਠੇ। ਉਹ ਇੱਦਾਂ ਉਹ ਕਿਸੇ ਨਾ ਕਿਸੇ ਬਹਾਨੇ ਨਾ ਮੇਰੇ ਤੋਂ ਆਉਂਦਾ ਰਿਹਾ, ਹਾਲੇ ਤੱਕ ਉਹ ਮੇਰੇ ਤੋਂ ਡੇਲੀ ਆਉਂਦਾ, ਉਹ 4-5 ਵਜੇ ਦੀ ਚਾਹ ਪੱਕੀ ਮੇਰੇ ਤੋਂ ਆ ਦੁਕਾਨ 'ਤੇ। ਉਹਨੇ ਆਉਣਾ ਕਿ ਹਿੰਮਤ ਇਹਨਾਂ ਚਾਹ ਪੀ ਕੇ ਆਉਣੀ, ਫਿਰ ਉਹਨਾਂ ਕੋਈ ਨਾ ਕੋਈ ਗੱਲ ਛੇੜਨੀ ਕਿ ਟੈਨਸ਼ਨ 'ਚ ਕਿਉਂ ਆ। ਫਿਰ ਉਹਨੇ ਮੈਨੂੰ ਕਿ ਦੱਸਣਾ ਵੀ ਆ ਕਿ ਤੂੰ ਕਿੱਦਾਂ ਪੈਸੇ ਲਾ ਸਕਦਾ, ਤੂੰ ਮੈਨੂੰ ਦੱਸ ਕਿੰਨੇ ਕਿਹਦੇ ਦੇਣੇ ਆ, ਫਿਰ ਤੂੰ ਕਹਿੰਦਾ ਇੱਦਾਂ ਕੰਮ ਕਰ ਇਹਦੇ ਇੰਨੇ ਦੇ ਇੰਨੇ, ਮਤਲਬ ਕਿ ਉਹ ਥੋੜ੍ਹਾ ਨਾ ਹਿਸਾਬ ਕਿਤਾਬ 'ਚ ਵਧੀਆ ਵਾ। ਉਹਨੇ ਮੈਨੂੰ ਦੱਸਣਾ ਕਿ ਇੱਦਾਂ ਤੂੰ ਕੰਮ ਕਰ, ਇੱਦਾਂ ਲੱਥਣੇ ਇੰਨੇ ਮਹੀਨੇ 'ਚ ਤੇਰੇ ਇਹਦੇ ਲੱਥਣੇ ਆ। ਉਹ ਕਰਦਾ ਰਿਹਾ ਕਿ ਇੱਦਾਂ ਵੀ ਦੇਖੋ ਕਿ ਉਹਦਾ ਰੈਂਟ 'ਤੇ ਰਹਿੰਦਾ ਇੱਕ ਤਾਂ ਉਹ ਮੁੰਡਾ, ਠੀਕ ਆ, ਉਹਦਾ ਆਪਦਾ ਘਰ ਵੀ ਨਹੀਂ ਹੈਗਾ, ਫਿਰ ਵੀ ਉਹ ਬੰਦੇ ਨੇ ਮੇਰਾ 1-1.5 ਲੱਖ ਰੁਪਇਆ ਉਸ ਬੰਦੇ ਨੇ ਲਵਾਇਆ ਹੌਲੀ ਹੌਲੀ। ਉਹਨੂੰ ਮੈਂ ਕਿਹਾ ਤੱਕ ਨਹੀਂ, ਮੈਂ ਕਿਹਾ ਜੇ ਸਾਹਿਲ ਮੇਰੇ ਤੋਂ ਦੇਣੇ ਹੋਣੇ ਪੈਸੇ ਹੈ ਨਾ, ਕਿ ਉਹਨੇ ਮੈਨੂੰ ਕਿਹਾ ਕਿ ਹਿੰਮਤ ਮੈਂ ਤੈਨੂੰ ਦੇ ਲੈਣ ਨੂੰ ਨਹੀਂ ਦਿੰਦਾ ਪਿਆ। ਉਹ ਮੈਨੂੰ ਕਹਿੰਦਾ ਭਲਾ ਦੇ ਨਾ, ਜਦੋਂ ਤੇ ਤੂੰ ਆਏ ਤੂੰ ਉਦੋਂ ਦੇ ਦੀ। ਹਾਲੇ ਤੱਕ ਕਿ ਉਦੋਂ ਅਸੀਂ ਫੇਮਸ ਵੀ ਨਹੀਂ ਸੀ, ਵੀਡੀਓ ਬਣਾਉਣੀਆਂ ਸ਼ੁਰੂ ਵੀ ਨਹੀਂ ਕੀਤੀਆਂ ਸੀਗੀਆਂ। ਫਿਰ ਉਹਨੇ ਕਿਹਾ ਕਿ ਨਹੀਂ ਕੋਈ ਗੱਲ ਨਹੀਂ, ਮੇਰੇ ਤੋਂ ਆਉਣੇ ਆ ਪੈਸੇ। ਉਹ ਅਖਬਾਰਾਂ ਦਾ ਕੰਮ ਕਰਦਾ ਕਿ ਜਦੋਂ ਉੱਤੋਂ 10-20 ਹਜ਼ਾਰ ਆਉਂਦਾ ਸੀ ਉਹ ਮੇਰੇ ਵਿੱਚ ਪੈਸੇ ਲਵਾ ਦਿੰਦਾ ਹੁੰਦਾ ਸੀ। ਹਾਂ, ਉਹਦਾ ਇਸ ਟਾਈਮ ਉਹਨੇ 1-1.5 ਲੱਖ ਰੁਪਏ ਦਿੱਤਾ ਹੋਇਆ ਸੀਗਾ ਮੈਨੂੰ, ਅਤੇ ਉਹਨੇ ਕਦੀ ਨਹੀਂ ਮੰਗਿਆ, ਅੱਜ ਤੱਕ ਵੀ ਨਹੀਂ ਮੰਗਿਆ ਉਹਨੇ। ਕਹਿੰਦਾ ਜਦੋਂ ਆਏ ਦੇ ਦੀ, ਮੈਂ ਤੈਨੂੰ ਕਦੀ ਨਹੀਂ, ਹਾਲੇ ਵੀ ਤੂੰ ਉਹਨੂੰ ਮੈਂ ਕਹਿੰਦਾ ਹੁੰਦਾ, ਮੈਂ ਕਿਹਾ 1.5 ਸਾਲ ਹੋ ਗਏ ਸਾਹਿਲ ਚਾਹੀਦੇ ਤੈਨਗੇ। ਉਹ ਕਹਿੰਦਾ ਤੂੰ ਆਪਣਾ ਦੇਖ ਹਾਲੇ ਸੈੱਟ ਕਰ, ਤੂੰ ਸਾਰਾ ਕੁਛ ਕੋਈ ਨਹੀਂ ਉਹ ਇਹ, ਹਾਲੇ ਵੀ ਅਸੀਂ ਵੀਡੀਓਜ਼ ਬਣਾਉਂਦੇ ਹਾਂ, ਕਈ ਵਾਰੀ ਉਹ ਹੈਲਪ ਕਰਦਾ ਸਾਡੇ ਨਾਲ ਜਦੋਂ ਜਾਂਦਾ ਆਉਂਦਾ ਵਾ ਨਾ, ਸਾਡੇ ਤੋਂ ਪੈਸੇ ਨਹੀਂ ਹੁੰਦੇ, ਕਈ ਵਾਰੀ ਉਹ ਵਿੱਚ ਪੈਸੇ ਲਗਾ ਦਿੰਦਾ, ਕੋਈ ਨਾ ਤੁਸੀਂ ਵੀਡੀਓਜ਼ ਬਣਾਓ। ਦੇਖੋ ਕਦੇ ਤੱਕ ਉਹਨੇ ਇਹ ਵੀ ਨਹੀਂ ਕਿਹਾ ਕਿ ਤੇਰੇ 'ਤੇ ਪੈਸੇ ਚੜੇ ਹੋਏ ਤੂੰ ਵੀਡੀਓ ਬਣਾਉਣ ਲੱਗ ਪਿਆ। ਉਹਨੇ ਕਿ ਸਾਨੂੰ ਪੁਸ਼ ਕਰਨ ਲਈ ਸਾਨੂੰ ਕਿਹਾ ਕਿ ਕੋਈ ਨਹੀਂ ਤੂੰ ਬਣਾ ਇਹ ਵੀ ਕੰਮ ਕਰ, ਤੂੰ ਇਹ ਮਤਲਬ ਕਿ ਮੈਨੂੰ ਸਾਰੇ ਕਹਿੰਦੇ ਹੁੰਦੇ ਤੂੰ ਮਾਡਲ ਆ ਵਿਆਹ ਤੋਂ ਪਹਿਲਾਂ ਵੀ ਕਹਿੰਦੇ ਹੁੰਦੇ ਮਾਡਲਿੰਗ 'ਚ ਤੂੰ ਟਰਾਈ ਕਰ, ਹੈ ਨਾ। ਉਹ ਮੈਨੂੰ ਕਹਿੰਦੇ ਹੁੰਦੇ ਤੂੰ ਬਣੂੰਗਾ ਕੁਛ ਨਾ ਕੁਛ, ਅਤੇ ਮੈਨੂੰ ਵੀ ਦੇਖ ਕੇ ਕਹਿੰਦੇ ਤੁਸੀਂ ਵੀਡੀਓ ਬਹੁਤ ਵਧੀਆ ਬਣਾਉਂਦੇ ਆ ਨਾ, ਅਤੇ ਹਾਲੇ ਤੱਕ ਵੀ ਉਹ ਬੰਦਾ ਬਹੁਤ ਸਾਥ ਦਿੰਦਾ ਬਹੁਤ ਜ਼ਿਆਦਾ, ਜਿੰਨਾ ਕਿ ਆਪਣਾ ਨਹੀਂ ਕਰਦਾ ਨਾ, ਜੇ ਡੈਡੀ 'ਤੇ ਜਾਣ ਤੋਂ ਬਾਅਦ ਜੇ ਕੋਈ ਸਾਥ ਦਿੰਦਾ ਪਿਆ ਨਾ, ਇਸ ਟਾਈਮ ਉਹ ਮੁੰਡਾ ਹੀ ਆ। ਜਦੋਂ ਨਵਾਂ ਨਵਾਂ ਵਿਆਹ ਹੁੰਦਾ ਅਤੇ ਮਤਲਬ ਆਲਮੋਸਟ ਅਸੀਂ ਕਿਸੇ ਵੀ ਘਰ 'ਚ ਦੇਖਦੇ ਹਾਂ ਸਭ ਨੂੰ ਚਾਅ ਹੁੰਦਾ ਹੈ ਨਾ, ਵੀ ਨਵੀਂ ਨੂੰਹ ਆਈ ਆ ਹੈ ਨਾ, ਵੀ ਇੱਦਾਂ ਇੱਦਾਂ ਸਾਰੇ ਆਪ ਇੱਕ ਦੂਜੇ ਨੂੰ ਜਾਣਦੇ ਜਾਣਦੇ ਹੀ ਸਾਲ ਲੰਘ ਜਾਂਦਾ। ਉਹ ਤੋਂ ਬਾਅਦ ਜਦੋਂ ਤੁਸੀਂ ਤੁਹਾਡਾ ਵਿਆਹ ਹੁੰਦਾ ਆ, ਥੋੜ੍ਹੇ ਦਿਨ ਤੁਹਾਡਾ ਹੈ ਨਾ ਘੁੰਮਦੇ ਫਿਰਦੇ ਹੋ ਤੁਸੀਂ, ਬਾਅਦ 'ਚ ਆਹ ਪ੍ਰੋਬਲਮਸ ਸ਼ੁਰੂ ਹੋ ਜਾਂਦੀਆਂ, ਫਿਰ ਕਦੀ ਦਿਮਾਗ 'ਤੇ ਪ੍ਰੈਸ਼ਰ ਆਉਂਦਾ ਸੀਗਾ, ਬੋਝ ਆਉਂਦਾ ਸੀਗਾ ਕਿ ਇੰਨਾ ਕੁਛ ਹੋਈ ਜਾਂਦਾ ਵੀ ਜੋ ਕਦੀ ਸੋਚਿਆ ਵੀ ਨਹੀਂ ਸੀਗਾ। ਹਾਂਜੀ, ਮੈਂ ਨਾ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਈ ਸੀ ਇਹ ਸਭ ਸੋਚ ਸੋਚ ਕੇ ਕਿ ਕੀ ਹੋ ਰਿਹਾ ਮੇਰੇ ਨਾਲ, ਕੀ ਹੋ ਰਿਹਾ। ਬਾਅਦ ਵਿੱਚ ਜਿਹੜੇ ਦੋਸਤ ਦੀ ਗੱਲ ਕਰ ਰਹੇ ਆ, ਉਹਨਾਂ ਦੀ ਵਾਈਫ, ਉਹਨਾਂ ਨੇ ਬਹੁਤ ਸਾਥ ਦਿੱਤਾ। ਇੱਕ ਹੋਰ ਸੀਗੇ, ਮਤਲਬ ਨਾ ਮੈਨੂੰ ਘਰਦਿਆਂ ਨੇ ਨਹੀਂ ਸਾਂਭਿਆ, ਮੈਨੂੰ ਬਾਹਰਲਿਆਂ ਨੇ ਸਾਂਭਿਆ। ਉਹ ਮੈਨੂੰ ਆਪਣੇ ਨਾਲ ਲਿਜਾਣ ਲੱਗ ਗਏ, ਅੱਜ ਆਪਾਂ ਆਈਏ ਜਾਈਏ। ਇਹਨਾਂ ਦੇ ਦੋਸਤ ਫਿਰ ਇਹਨਾਂ ਨੇ ਕਹਿਣਾ ਮੇਰੇ ਤੋਂ ਤਾਂ ਪੈਸੇ ਨਹੀਂ ਗਏ, ਮੈਂ ਨਹੀਂ ਜਾ ਸਕਦਾ। ਇਹਨਾਂ ਦੇ ਦੋਸਤ 1-2 ਆ ਜਿਹੜੇ ਵਧੀਆ ਵਾ, ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ ਯਾਰ, ਆ ਆਪਣੇ ਤੋਂ ਗੱਡੀ, ਆਪਾਂ ਚੱਲਦੇ ਹਾਂ। ਉਹਨਾਂ ਨੇ ਸਾਨੂੰ ਇੰਨਾ ਸਾਥ ਦਿੱਤਾ, ਸੋ ਇਹਨਾਂ ਦੇ ਦੋਸਤ ਨੇ ਜਿਹੜੇ ਬੁਲਾਉਂਦੇ ਸੀ ਨਾ, ਉਹਨਾਂ ਨੇ ਸਾਨੂੰ ਛੱਡ ਹੀ ਦਿੱਤਾ ਸੀਗਾ। ਮੈਂ ਤਾਂ 6 ਮਹੀਨੇ ਕਿਸੇ ਨਾਲ ਅਸੀਂ ਗੱਲ ਵੀ ਨਹੀਂ ਕੀਤੀ ਸੀਗੀ, ਜਿਸ ਹਿਸਾਬ ਨਾਲ ਮੈਨੂੰ ਕਿਹਾ ਸੀਗਾ। ਦਿਲ 'ਤੇ ਨਾ ਦੁੱਖ ਤਾਂ ਹੁੰਦਾ ਹੀ ਆ ਕਿ ਹੈ ਨਾ, ਮੈਂ ਨਵੀਂ ਨਵੀਂ ਆਈ, ਮੈਨੂੰ ਕੁਛ ਪਤਾ ਵੀ ਨਹੀਂ, ਤੁਸੀਂ ਮੈਨੂੰ ਇੰਨਾ ਕੁਛ ਸਿਖਾ ਗਏ ਆਪਣੀਆਂ ਗੱਲਾਂ ਵਿੱਚੋਂ। ਫਿਰ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਨੇ ਦਿਲੋਂ ਦਿੱਤਾ ਵਾ, ਉਹ ਹੁਣ ਵੀ ਦੇ ਰਹੇ ਆ ਸਾਥ। ਹੁਣ ਵੀ ਸਾਡੇ ਤੋਂ ਕਈ ਵਾਰ ਨਹੀਂ ਪੈਸੇ ਹੁੰਦੇ, ਅਸੀਂ ਕਿਤੇ ਆਉਣਾ ਜਾਣਾ ਵੀ ਹੁੰਦਾ ਵਾ, ਉਹ ਸਾਨੂੰ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਪੈਸੇ ਲਓ, ਜਦੋਂ ਮਰਜ਼ੀ ਦੇ ਦਿਓ। ਉਹ ਇੰਨਾ ਘੱਟਦੇ ਸਾਡਾ। ਜਿੱਦਾਂ ਮੈਂ ਗੱਲ ਕੀਤੀ ਕਿ ਨਵਾਂ ਨਵਾਂ ਵਿਆਹ ਹੋਇਆ ਸੀਗਾ, ਬੰਦੇ ਨੂੰ ਸੰਭਲਦੇ ਸੰਭਲਦੇ ਸਾਲ ਲੱਗ ਜਾਂਦਾ ਸਿੱਖਦੇ ਜਾਂ ਰਹਿਣ ਸਹਿਣ ਦੇ ਵਿੱਚ ਹੀ, ਹੈ ਨਾ। ਅਤੇ ਕਿੰਨਾ ਕੁਛ ਹੁੰਦਾ ਇਹਨਾਂ ਦੇ ਨਾਲ, ਇਹ ਆਏ ਸੀਗੇ ਆਪਣਾ ਘਰ ਛੱਡ ਕੇ। ਤੁਸੀਂ ਕਹਿੰਦੇ ਸੀ ਕਿ ਜੇ ਕੋਈ ਹੋਰ ਕੁੜੀ ਹੁੰਦੀ ਤਾਂ ਸ਼ਾਇਦ ਛੱਡ ਕੇ ਚੱਲ ਜਾਂਦੀ। ਹਾਂਜੀ, ਜਿੱਦਾਂ ਅੱਜ ਕੱਲ੍ਹ ਦਾ ਮਾਹੌਲ ਆ, ਮੈਂ ਦੇਖਦਾ ਹੁੰਦਾ ਕਿ ਚੰਗੇ ਭਲੇ ਰਿਸ਼ਤੇ ਮਿੰਟ ਲੱਗਦਾ ਟੁੱਟਣ ਨੂੰ, ਹੈ ਨਾ। ਥੋੜ੍ਹਾ ਜਿਹਾ ਬੰਦਾ ਫਾਈਨੈਂਸ਼ਲੀ ਨਹੀਂ ਸੈੱਟ ਹੁੰਦਾ ਅਤੇ ਉਹ ਕਹਿੰਦੇ ਹੁੰਦੀ ਕਿ ਹੈ ਨਹੀਂ ਕੁਛ ਵੀ, ਮਤਲਬ ਉਹਨਾਂ ਦੇ ਜਿਹੜੀ ਕੁੜੀ ਦੇ ਘਰ ਦੇ ਕਹਿਣ ਲੱਗ ਪੈਂਦੇ ਕਿ ਕੰਮ ਕੁੰਮ ਹੁਣ ਕਰਦਾ ਨਹੀਂ, ਲੋਕ ਕਹਿਣ ਲੱਗ ਪੈਂਦੇ, ਉਹ ਲੋਕਾਂ ਦੀ ਗੱਲਾਂ ਲੱਗ ਜਾਂਦੇ ਤਾਂ ਆਪਣਾ ਘਰ ਆਪ ਖਰਾਬ ਕਰਦੇ। ਮੈਂ
ਹਾਂ ਮੈਨੂੰ ਹੁਣ ਯਾਦ ਆਈ ਪਰ ਦੱਸਣਾ ਨੀਗਾ ਹਾਂ ਇੱਕ ਜਣੇ ਨੇ ਕਿਹਾ ਸੀਗਾ ਅਤੇ ਉਹ ਕਹਿੰਦੇ ਜਿੱਦਾਂ ਤੂੰ ਜੱਚਦਾ ਵਾ ਨਾ ਲੰਬਾ ਵਾ ਉਹ ਛੋਟੀ ਆ ਥੋੜ੍ਹੀ ਤੂੰ ਇੱਦਾਂ ਥੋੜ੍ਹੀ ਵਧੀਆ ਤਰੀਕੇ ਨਾਲ ਦੇਖ ਕਰੋ ਨਾ ਕੀ ਪਤਾ ਤਾਂ ਹੀ ਇੱਦਾਂ ਸੈੱਟ ਨਹੀਂ ਹੋਣ ਡਿਆ ਤੇਰਾ ਸਾਰਾ ਸਿਸਟਮ ਕਿ ਉਹਨਾਂ ਕਹਿਣ ਦਾ ਮਤਲਬ ਇਹ ਸੀਗਾ ਕਿ ਵਿਆਹ ਵੀ ਦੂਜਾ ਕਰਾ ਲਵੇ ਹੈ ਨਾ ਸਿੱਧਾ ਨਹੀਂ ਗਿਆ ਕਿ ਮਤਲਬ ਘੁੰਮਾ ਕੇ ਕਿਹਾ ਕਿ ਉਦੋਂ ਵੀ ਮੈਂ ਉਹ ਹੈਗੇ ਮੇਰੇ ਆਪ ਉਹ ਮਤਲਬ ਸੀਗੇ ਕਿ ਖਾਸ ਹੀ ਸੀਗੇ ਮਤਲਬ ਰਿਸ਼ਤੇਦਾਰੀ 'ਚ ਨਹੀਂ ਸੀ ਉੱਦਾਂ ਖਾਸ ਸੀਗੇ ਪਰ ਉਹ ਟਾਈਮ ਆਇਆ ਸੀ ਉਹਨਾਂ ਨੂੰ ਵੀ ਬੋਲ ਦਿੱਤਾ ਸੀ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦਾ ਸੀ ਫਿਰ ਮੈਨੂੰ ਉਹ ਟਾਈਮ 'ਤੇ ਪਤਾ ਲੱਗਾ ਕਿ ਰਿਸਪੈਕਟ ਬੰਦਾ ਦੇਖ ਕੇ ਕਰੀਦੀ ਆ ਟਾਈਮ ਇਹ ਆਏ ਤਾਂ ਪਤਾ ਲੱਗਦਾ ਹੁੰਦਾ ਕੌਣ ਕਿੰਨੀ ਕੁ ਰਿਸਪੈਕਟ ਕਰਾਉਣਾ ਚਾਹੁੰਦਾ ਵਾ ਠੀਕ ਆ ਕਿ ਜਿਹਨੇ ਮੇਰੀ ਘਰ ਵਾਲੀ ਦੀ ਰਿਸਪੈਕਟ ਨਹੀਂ ਕੀਤੀ ਅਤੇ ਮੈਂ ਉਹਦੀ ਕਿਉਂ ਰਿਸਪੈਕਟ ਕਰਾਂ ਫਿਰ ਮੈਂ ਉਹਨਾਂ ਨੂੰ ਬਹੁਤ ਬੋਲਿਆ ਸੀ ਫੋਨ ਦੇ ਵਿੱਚ ਇਹਦੇ ਸਾਹਮਣੇ ਬੋਲਿਆ ਸੀਗਾ ਫਿਰ ਮੈਂ ਕਿਹਾ ਅੱਜ ਤੋਂ ਬਾਅਦ ਫੋਨ ਨਹੀਂ ਕਰਨਾ ਹੈ ਨਾ ਨਾ ਮੈਨੂੰ ਕੋਈ ਸਲਾਹ ਦੇਣੀ ਨਾ ਮੈਂ ਮੰਗਣੀ ਕਿ ਹੈਗਾ ਵੀ ਹੁਣ ਮੈਂ ਕਹਿ ਨਹੀਂ ਸਕਦਾ ਉਹਨਾਂ ਨੇ ਦੇਖ ਲਿਆ ਹੋਣਾ ਸ਼ਾਇਦ ਜ਼ਿਆਦਾਤਰ ਇਹ ਕਿਹਾ ਜਾਂਦਾ ਕਿ ਜਿਹੜੀਆਂ ਲਵ ਮੈਰਿਜ ਹੁੰਦੀ ਉਹਦੇ ਵਿੱਚ ਨਹੀਂ ਜ਼ਿਆਦਾਤਰ ਚੱਲਦੀਆਂ ਜ਼ਿਆਦਾਤਰ ਟਿਕਦੇ ਨਹੀਂ ਹੈ ਨਾ ਅਤੇ ਲੱਗਦਾ ਵੀ ਜੇ ਅਰੇਂਜ ਹੁੰਦੀ ਤਾਂ ਉਹ ਇੰਨਾ ਸਾਥ ਨਿਭਾ ਪਾਉਂਦੀ ਮੈਨੂੰ ਨਹੀਂ ਲੱਗਦਾ ਸੀ ਕਿਉਂਕਿ ਅਰੇਂਜ ਕਿਉਂਕਿ ਇੰਨਾ ਮੈਂ ਵਿਆਹ ਹੀ ਤਾਂ ਕਰਾਇਆ ਸੀ ਜਦੋਂ ਅਸੀਂ 1.5 ਸਾਲ ਇੱਕ ਦੂਜੇ ਨਾਲ ਗੱਲ ਕਰਦੇ ਨੇ ਨਾ ਸਾਡੇ ਰਿਸ਼ਤਾ ਹੋ ਗਿਆ ਸੀਗਾ ਮੈਨੂੰ ਪੂਰਾ ਸੀਗਾ ਮੈਂ ਪਹਿਲਾਂ ਮੈਂ ਦਿਮਾਗ 'ਚ ਹੁੰਦਾ ਸੀ ਕਿ ਪਤਾ ਨਹੀਂ ਕਿੱਦਾਂ ਹੋਊਗੀ ਕੁੜੀ ਹੈ ਨਾ ਜਦੋਂ ਰਿਸ਼ਤਾ ਤਾਂ ਹੋ ਗਿਆ ਚੱਲ ਅਸੀਂ ਗੱਲ ਕਰਦੇ ਸੀਗੇ ਫਿਰ ਹੌਲੀ ਹੌਲੀ ਮੈਨੂੰ ਇਹਦਾ ਪਤਾ ਲੱਗਾ ਕਿ ਬਹੁਤ ਵਧੀਆ ਵਾ ਹੈ ਨਾ ਸੰਭਾਲਣ ਜੋਗੀ ਆ ਘਰ ਵੀ ਸੰਭਾਲੂ ਸਾਰਾ ਕੁਛ ਸੰਭਾਲੂਗੀ ਪਰ ਇਹਨਾਂ ਨੇ ਵੀ ਮੇਰੇ 'ਤੇ ਕਦੀ ਡਾਊਟ ਨਹੀਂ ਕੀਤਾ ਕਿ ਮੁੰਡਾ ਕਿੱਦਾਂ ਦਾ ਵਾ ਹੈ ਨਾ ਕਦੀ ਇਹਨਾਂ ਨੇ ਪੁੱਛਿਆ ਤੱਕ ਨਹੀਂ ਮੈਨੂੰ ਅੱਜ ਤੱਕ ਨਹੀਂ ਪੁੱਛਿਆ ਕਿ ਕਿੱਦਾਂ ਤੁਸੀਂ ਆ ਕਿਹੜੀ ਕਾਸਟ ਤੋਂ ਬਿਲੋਂਗ ਕਰਦੇ ਕੁਛ ਨਹੀਂ ਇਹਨਾਂ ਨੇ ਘਰਦਿਆਂ ਨੇ ਪੁੱਛਿਆ ਸਿਰਫ ਸਾਡਾ ਜਦੋਂ ਵਿਆਹ ਹੋਇਆ ਵਾ ਹੁਣ ਇੱਦਾਂ ਵਾ ਇਹਨੇ ਜਦੋਂ ਮੈਨੂੰ ਸੰਭਾਲਿਆ ਜਿੱਦਾਂ ਜਿਹੜੇ ਟਾਈਮ ਸੀਗਾ ਮੈਨੂੰ ਲੋਕ ਮੇਰੇ ਮੂੰਹ 'ਤੇ ਗਾਲਾਂ ਕੱਢ ਕੇ ਚਲ ਜਾਂਦੇ ਸੀਗੇ ਬੋਲ ਕੇ ਚਲ ਜਾਂਦੇ ਸੀਗੇ ਇਹ ਮੈਨੂੰ ਫਿਰ ਵੀ ਸੰਭਾਲਦੀ ਸੀਗੀ ਉਹ ਟਾਈਮ ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ ਸੀਗਾ ਮੈਂ ਕੀ ਪਤਾ ਮੇਰੇ ਦਿਮਾਗ 'ਚ ਕੀ ਚੱਲਦਾ ਸੀ ਕਿ ਮੈਂ ਕੁਛ ਖਾ ਲੈਂਦਾ ਕੁਛ ਕਰ ਲੈਂਦਾ ਪਰ ਇਹ ਰੋਜ਼ ਸੰਭਾਲਦੀ ਸੀ ਮੈਨੂੰ ਟੈਨਸ਼ਨ ਫਰੀ ਕਰ ਦਿੰਦੀ ਸੀ ਫਿਰ ਥੋੜ੍ਹਾ ਹੋਰ ਫਿਰ ਨਾ ਕੋਈ ਨਾ ਕੰਮ ਕਰਦੇ ਹਾਂ ਅਤੇ ਸਹੀ ਚੱਲ ਇੱਦੀ ਲਾਈਫ ਚੱਲਦੀ ਸੀ ਜੇ ਕੋਈ ਹੋਰ ਕੁੜੀ ਹੁੰਦੀ ਮੈਨੂੰ ਲੱਗਦਾ ਸੀ ਕਿ ਉਹਨੇ ਗੱਲਾਂ ਸੁਣ ਕੇ ਉਹਨੇ ਗਾਣਾ ਹੀ ਜਾਓ ਤੁਰੇ ਫਿਰ ਮੈਂ ਚੱਲੀ ਹੈ ਨਾ ਤੁਹਾਨੂੰ ਵੀ ਸੁਣਾਉਣੀਆਂ ਸੀਗੀਆਂ ਮੈਨੂੰ ਤਾਂ ਸੁਣਾਉਣੀਆਂ ਸੀ ਫਿਰ ਤਾਂ ਮੇਰੇ 'ਤੇ ਇੱਕ ਦੋ ਕੇਸ ਵੀ ਚੱਲਦੇ ਹੋਣੇ ਸੀਗੇ ਤੁਸੀਂ ਖੁਸ਼ ਨਸੀਬ ਸਮਝਦੇ ਹੋ ਵੀ ਇੱਦਾਂ ਦਾ ਹਸਬੈਂਡ ਮਿਲਿਆ ਹਾਂਜੀ ਮੈਂ ਤਾਂ ਬਹੁਤ ਲੱਕੀ ਹਾਂ ਮੈਨੂੰ ਇੰਨੇ ਵਧੀਆ ਹਸਬੈਂਡ ਮਿਲੇ ਆ ਐਂਡ ਇੰਨੀ ਸਪੋਰਟ ਕਰਦੇ ਮੈਨੂੰ ਸ਼ੁਰੂ ਤੋਂ ਹੀ ਸਪੋਰਟ ਕਰਦੇ ਸੀ ਮਤਲਬ ਜਦੋਂ ਮੈਂ ਅਨਮੈਰਿਡ ਸੀ ਨਾ ਜਿਵੇਂ ਕਈਆਂ ਦੇ ਕਹਿ ਰਹਿੰਦੇ ਆ ਕਿ ਵੀਡੀਓਜ਼ ਨਹੀਂ ਬਣਾਉਣੀਆਂ ਇਹ ਚੰਗੇ ਕੰਮ ਨਹੀਂ ਗੇ ਇਹਨਾਂ ਨੇ ਮੈਨੂੰ ਉਦੋਂ ਹੀ ਕਹਿਤਾ ਸੀ ਵੀਡੀਓਜ਼ ਬਣਾ ਜਿੱਦਾਂ ਮਰਜ਼ੀ ਬਣਾ ਨਾ ਮੈਨੂੰ ਇਹਨਾਂ ਦੇ ਇਹਨਾਂ ਨੇ ਕਦੀ ਪਾਉਣ ਤੋਂ ਰੋਕਿਆ ਨਾ ਕਿਸੇ ਨਾਲ ਗੱਲ ਕਰਨ ਤੋਂ ਮੈਂ ਜੇ ਕਿਸੇ ਨਾਲ ਗੱਲ ਵੀ ਕਰਦੀ ਹਾਂ ਲਾਈਕ ਜਿਵੇਂ ਹੁਣ ਵੀ ਆਪਾਂ ਪ੍ਰਮੋਸ਼ਨਸ ਕਰਦੇ ਹਾਂ ਗੱਲ ਕਰਦੇ ਹਾਂ ਨਾ ਬੋਇਜ਼ ਹਾਊਸ ਅੱਗੇ ਇਹਨਾਂ ਨੇ ਕਦੀ ਨਹੀਂ ਕਿਹਾ ਕਿ ਉਹਨਾਂ ਨੇ ਗੱਲ ਕਰਨੀ ਇਹ ਕਹਿੰਦੇ ਸਭ ਨਾਲ ਗੱਲ ਕਰ ਮੈਂ ਤਾਂ ਬਹੁਤ ਲੱਕੀ ਹਾਂ ਕਿ ਮੈਨੂੰ ਇਹ ਮਿਲੇ ਇੱਕ ਗੱਲ ਮੈਂ ਹੋਰ ਤੁਹਾਨੂੰ ਜਿਹੜੀ ਮੈਨੂੰ ਬਹੁਤ ਸੋਹਣੀ ਲੱਗੀ ਸੀ ਗੱਲ ਵਿੱਚ ਰਹਿ ਗਈ ਸੀ ਤੁਸੀਂ ਕਹਿੰਦੇ ਕਿ ਅੱਜ ਤੱਕ ਤੁਹਾਡੇ ਦੋਨਾਂ ਦੀ ਕਾਸਟ ਸੇਮ ਨਹੀਂ ਆ ਅਲੱਗ ਅਲੱਗ ਕਾਸਟ ਤੋਂ ਤੁਸੀਂ ਪਰ ਇਹਨਾਂ ਦੇ ਪਰਿਵਾਰ ਨੇ ਅੱਜ ਤੱਕ ਤੁਹਾਡੀ ਕਾਸਟ ਨਹੀਂ ਪੁੱਛੀ ਨਹੀਂ ਹਾਂਜੀ ਅੱਜ ਤੱਕ ਕੋਈ ਗੱਲ ਸ਼ੁਰੂ ਹੀ ਨਹੀਂ ਹੋਈ ਹੈ ਕਾਸਟ ਦੀ ਅੱਜ ਵੀ ਇਹਨਾਂ ਦੇ ਘਰ ਜਾਂਦਾ ਵਾਂ ਇਹਨਾਂ ਦੇ ਮਤਲਬ ਤਾਏ ਹੋਣੇ ਵੀ ਆ ਇਹਨਾਂ ਦੀ ਮੰਮੀ ਹੋਣੀ ਆ ਉਹ ਬਹੁਤ ਖੁਸ਼ ਹੁੰਦੇ ਦੇਖ ਕੇ ਮੈਂ ਕਹਿੰਦਾ ਇੰਨਾ ਕੁਛ ਡੈਡੀ ਦੇ ਜਾਣ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ ਜਿਹਨਾਂ ਦੇ ਇਹਨਾਂ ਦੇ ਘਰ ਦੇ ਹੁੰਦੇ ਆ ਇਹਨਾਂ ਤਾਏ ਘਰ ਜਾਂਦਾ ਵਾਂ ਬਹੁਤ ਸਪੋਰਟ ਕਰਦੇ ਆ ਉਹ ਵੀ ਮੈਂ ਤੁਹਾਨੂੰ ਸਵਾਲ ਪਹਿਲਾਂ ਪੁੱਛਿਆ ਸੀ ਤੁਸੀਂ ਜਵਾਬ ਨਹੀਂ ਦਿੱਤਾ ਵੀ ਇਹਨਾਂ ਦੇ ਰਿਸ਼ਤੇਦਾਰ ਤੁਹਾਨੂੰ ਆ ਕੇ ਚੋਰੀ ਚੋਰੀ ਦੇਖ ਕੇ ਜਾਂਦੇ ਹੁੰਦੇ ਸੀਗੇ ਰਿਚਾਰਜ ਕਰਨ ਉਹ ਸ਼ੌਪ 'ਤੇ ਆ ਜਾਂਦੇ ਸੀ ਮੈਨੂੰ ਵੀ ਨਹੀਂ ਪਤਾ ਹੁਣ ਕੌਣ ਹੁੰਦਾ ਸੀ ਕੌਣ ਨਹੀਂ ਇਹਦੀ ਮੰਮੀ ਦੱਸਦੇ ਹੁੰਦੇ ਸੀ ਕਿ ਉਹ ਵੀ ਦੇਖ ਗਿਆ ਤੈਨੂੰ ਉਹ ਵੀ ਦੇਖ ਗਿਆ ਮੈਂ ਇਹਨਾਂ ਦੇ ਇੱਕ ਵਾਰੀ ਮੈਂ ਪਛਾਣ ਲਿਆ ਸੀ ਇਹਦੇ ਮਾਸੜ ਹੋਣੀ ਸੀਗੇ ਅਤੇ ਉਹ ਕਹਿੰਦੇ ਮੰਮੀ ਇਹਨਾਂ ਨੇ ਦੱਸਿਆ ਸੀ ਕਿ ਕੋਈ ਨਹੀਂ ਕਿਸੇ ਦਿਨ ਆਊਗੇ ਮਾਸੜ ਹੋਣੀ ਦੇਖ ਕੇ ਜਾਊਗੇ ਉਹ ਜਦੋਂ ਮੈਨੂੰ ਦੇਖਦੇ ਪਏ ਸੀ ਨਾ ਮੈਨੂੰ ਲੱਗ ਗਿਆ ਸੀ ਪਤਾ ਮੈਂ ਕਿਹਾ ਮਾਸੜ ਹੋਣੀ ਆ ਇਹਦੇ ਫਿਰ ਮੈਂ ਬਾਹਰ ਜਾ ਕੇ ਆਪ ਹੀ ਬੁਲਾ ਲਿਆ ਸੀਗਾ ਮੈਂ ਕਿਹਾ ਅੱਛਾ ਮੈਂ ਇੱਦਾਂ ਬੁਲਾ ਲਿਆ ਪੈਰੀ ਹੱਥ ਲਾਇਆ ਸੀਗਾ ਕਹਿੰਦੇ ਕਿੱਦਾਂ ਠੀਕ ਹੈ ਮੈਂ ਕਿਹਾ ਹਾਂਜੀ ਉਹ ਦੁਕਾਨ ਦੇ ਬਾਹਰ ਖੜ੍ਹੇ ਸੀ ਉੱਦਾਂ ਹੀ ਇੱਦਾਂ ਦੇਖ ਕੇ ਅਤੇ ਚੱਲੇ ਸੀਗੇ ਮੈਂ ਬੁਲਾ ਲਿਆ ਜਾ ਕੇ ਅੱਛਾ ਜਿਹੜੇ ਰਿਚਾਰਜ ਕਰਾਉਣ ਆਉਂਦੇ ਉੱਥੇ ਤਾਂ ਡਬਲ ਫਾਇਦਾ ਹੋ ਜਾਂਦਾ ਹੋਣਾ ਨਾਲੇ ਪਸੰਦ ਕਰ ਜਾਂਦੇ ਨਾਲੇ ਪੈਸੇ ਦੇ ਕੇ ਜਾਂਦੇ ਨਾਲੇ ਕਸਟਮਰ ਬਣ ਜਾਂਦੇ ਆ ਪਰਮਾਨੈਂਟ ਅੱਛਾ ਕਦੀ ਸੋਚਿਆ ਸੀਗਾ ਕਿ ਇਹਨਾਂ ਨੂੰ ਤਾਂ ਮੈਂ ਪੁੱਛ ਲਿਆ ਇਹ ਲੱਕੀ ਫੀਲ ਕਰਦੇ ਤੁਸੀਂ ਕਦੀ ਸੋਚਿਆ ਸੀਗਾ ਕਿ ਇੱਦਾਂ ਰਿਸ਼ਤਾ ਇੱਦਾਂ ਹੋਊਗਾ ਇੱਦਾਂ ਜੁੜੂਗਾ ਅਤੇ ਕੁੜੀ ਇੰਨੀ ਚੰਗੀ ਹੋਊਗੀ ਮੈਂ ਤਾਂ ਲੱਕੀ ਹਾਂ ਜਿੱਦਾਂ ਹੁਣ ਨਾ ਆਪਾਂ ਨੇ ਅੱਜ ਕੱਲ੍ਹ ਰਿਸ਼ਤੇ ਆਉਂਦੇ ਆ ਮੈਂ ਘਰਦਿਆਂ ਨੂੰ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕੁੜੀ ਕਿੱਦਾਂ ਵਾ ਕਿੱਥੋਂ ਕਿੱਦਾਂ ਇਹ ਆ ਉਹ ਕਿੱਦਾਂ ਕੋਈ ਫੈਮਿਲੀ ਬੈਕਗਰਾਊਂਡ ਨਹੀਂ ਪਤਾ ਹੁੰਦਾ ਇਹਦਾ ਵੀ ਇਹਨੂੰ ਗੱਲਾਂ 'ਚ ਮਤਲਬ ਸਾਰੀਆਂ ਗੱਲਾਂ ਇੰਨਾ ਗੱਲਾਂ ਕੀਤੀਆਂ ਸੀਗੀਆਂ ਮੈਨੂੰ ਪੂਰਾ ਕਲੀਅਰ ਹੋ ਗਿਆ ਸੀ ਕਿ ਕੁੜੀ ਇਹੀ ਬਣੀ ਆ ਮੇਰੇ ਲਈ ਹੈ ਨਾ ਕਿ ਮੈਂ ਵਿਜ਼ਨ ਸਹੀ ਸੀਗਾ ਮੇਰਾ ਅਤੇ ਹਾਂ ਅਤੇ ਮੈਰਿਜ ਤੋਂ ਬਾਅਦ ਜਦੋਂ ਡੈਡੀ ਪੂਰੇ ਹੋਏ ਉਦੋਂ ਤਾਂ ਕਨਫਰਮ ਹੀ ਹੋ ਗਿਆ ਕਿ ਹਾਂ ਜਿੱਥੇ ਜਿਹੜੀ ਕੁੜੀ ਲੈ ਕੇ ਆਇਆ ਬਹੁਤ ਵਧੀਆ ਵਾ ਜੇ ਮੈਂ ਆਪਣੇ
अच्छा एक सवाल होर मैं पूछूंगी, जिहड़े लोग उस टाइम दे विच माड़े टाइम च दूर भजदे सीगे है ना, गल्लां करदे सीगे, तुसीं कहिंदे कि अज ओह आप बुलाउंदे आ घरां नूं कि साडे घरे आओ, साडे घर डिनर ते आओ, लंच ते आओ। हाँ जी, वो आप ही आते, आप ही कहें होंगे, असं भी कहने वाले बने कि साडा मुंडा वा इदा हूँ केंद्र आ, हूँ मैं कह कोई फायदा ही नहीं है, है ना। ज्यादा मुंडा उस टाइम तो बना चाहिए कि हाँ भी मुंडा कोई नहीं है असं, है ना, पर इस टाइम तो की फायदा हूँ मुंडा कह सू भी पता ही आ। एक गल होर तुसीं कहिंदे भी पहला कहिंदे सी तू आ किहड़े काम करदा ते हुण कहिंदे भी तू वड्डा है ते तू इन्हां नूं भी सिखा। हाँ मैनूं कहिंदे आ, कहिंदे कि परिवार च तू हुण वड्डा वा, तू ही हुण दसना इन्हां नूं की करना वा। पहला कहिंदे हुंदे सी तू इन्हां नूं बुलाउणा नहींगा, है ना, इन इन जिदा ये कर ते इदा नहीं करना, हुण कहिंदे तू इदा ही कर। हुण उहनां भी ये काम शुरू किया होया वा, वीडियोज़ वूडियोज़ वो भी बनाउणे शुरू करते आ, पर सानूं कहिंदे कि गाइड करो, हुण नहीं कर सकदे असीं, हुण उहनां की करांगे जिन्नी की लोड़ आ। जे सोशल मीडिया से वीडियोज़ बनाते लोग प्यार देंगे फिर वधिया लगता बहुत। मैम सोशल मीडिया तो ही प्यार मिलिया वा, हुण सारे कि आई जाई दा, सगो बाहरले ज़्यादा प्यार करते हैं अपने घर नालों, हले घर दे तां हले भी सारे लेट भी हले भी मतलब उपर उपरों भला कहिंदे हुण, पर अंदरों तो इदा ही हुंदे आ कि जो जिदा भी किया वा हुण की कह सकते हैं ना उन्होंने। तो बाहर इदा वा जो प्यार मिलता फिर सानू खुशी हुंदी आ कि असी होर अगे जाना वा तो इन्हां नूं होर भी कुछ करके दिखाना, असी जवाब इदा सीधा मूँह नाल नहीं देना, असी गल्लां नाल देवांगे। नैगेटिव कमेंट कभी आए सोशल मीडिया से? हाँ जी आते हैं थोड़े बहुत, पर आप कभी गौर नहीं किया, पर जो प्यार करते प्यार करने वाले ज़्यादा आ, उन्होंने सपोर्ट नाल असं अगे जाने। नैगेटिव जिथे आप 100 विचों 2-1 अद्धा तो हों नैगेटिव कमेंट वाला, इन्नी गौर नहीं करीदा उन्होंने। बहुत वधिया लग्या गलबात करके, थैंक यू सो मच टाइम दिता सानू। थैंक यू सो मच तुसीं साडे लई आए, तुहाडा बहुत बहुत धन्यवाद। थैंक यू मैम। सो जी ये साडे नाल हिम्मत ते सिमरन, इन्हां दी जिंदगी दी कहानी तुहानू दसी आ। वीडियो चंगी लगी शेयर जरूर कर दिओ, मैनू दिओ इजाजत, सत श्री अकाल।